सतगुर की जिसनु मत आवे सो सतगुर माहे समाना एह बाणी जो जियों जाने तिसे अंतर रवे हर नाम बाणी गुरु गुरु है बाणी विच बाणी अमृत सारे गुर बाणी कह सेवक जन मान पर तख गुरु निस्तारे बाणी बिरलो विचार सी जे को गुरमुख होए एह बाणी महापुरख की निज कर वासा होए मलार महला पहला करो बिनो गोरे अपने प्रीतम हर बार आन मिलावे सुन कान को शीतल मन मोरा लाल रति गुण गावे बरस कणा मेरा मन पीना अमृत बूंद सुहानी हियर गुर मोही मन हर रस लीना रहा सहज सुखी वर कामन प्यारी जिस गुर बचनी मन मानिया हर वर नार पई सोहागन मन तन प्रेम सुखानिया अवगण त्याग पई बैरागन अस्थिर वर सुहाग हरी सोग विजोग तिस कदे ना व्यापै
हर प्रभ अपनी कृपा करी आवन जान नहीं मन निह चल पूरे गुर की ओट गही नानक राम नाम जप गुरमुख तन सुहागण सच सही आवन जान नहीं मन निह चल पूरे गुर की ओट गही नानक राम नाम जप गुरमुख तन सुहागण सच सही वाहिगुरु जी का खालसा वाहिगुरु जी की फतेह। राग मलार दा ए दूसरा शब्द है, इस दी विचार भाई बलदेव सिंह जी ओगरा प्रचारक श्रोमणी गुरुद्वारा प्रबंधक कमेटी आप जी नूं सरवण करवाउणगे। एक दिन दा भाई साहब जी दा समा है साडे पास संगत वल्लों प्रबंधक सेवादारां वल्लों धन्नवाद। वलंटियर सेवा वास्ते तकरीबन 250 कार्ड इशू हो चुके ने भाई, ये प्रसाद नहीं है, ये तो सेवा है। सो जिन्हां ने कार्ड लाए हैं उस सेवा का समा और दिन जेड़ा है वो अपनी सहूलत दे मुताबक नियत करके सानू दस देन ताकि आपा सारे रल मिल के सेवा कर सकीए। पर जे कहीए भी आइडेंटिटी कार्ड लोगों नू विखाउण वास्ते है तो प्लीज तुसी माफ वापस भी कर सकते हो, कोई दिक्कत नहीं है। सो जिन्हां ने सेवा लई है सरोवर ते लंगर विच पार्किंग विच जिथे सड़कां तो एंट्री है, बाहर परिक्रमा विच दरबार दे अंदर जोड़ा घर दे अंदर इन्हां सारियां थावां ते सेवा दी जरूरत है। सो जिथे भी आप जी खलो के सेवा कर सकते हो अपना आइडेंटिटी कार्ड नाल लैके आओ। इस करके असीं अगों कार्ड रोक दिते ने क्योंकि कार्ड लैना होर चीज़ है, सेवा की भावना होर चीज़ है। सिर्फ उही सज्जन कार्ड लैन जिन्हां ने सेवा करनी है। इहदे नाल तुहानूं एक स्वै माण हुंदा है कि मैं गुरु घर दा रैकोगनाइज सेवादार हाँ, मैनूं गुरु दरबार वल्लों ये सेवा की ड्यूटी मिली है। ताकि तुहानूं ये ना कोई कहे कि तू कौन है, ये आइडेंटिटी कार्ड इशू किए ने। दूजा है कि संगत विच भरोसा बने कि जिहड़ा आई कार्ड गल विच पा के खलोता है आइडेंटिटी कार्ड, इस गुरु घर का जिम्मेवार व्यक्ति है। मैं ये कोलों सहायता लवांगा, मैं ये नाल गल करांगा ते मैनू ठीक जिम्मेवारी नाल जवाब देवेगा। इस वलंटियर सेवा का अर्थ यह है। इस महीने की संगरांद कल 16 तरीक नूं है, वड्डे साहबजादियां दा चमकौर साहब दा शहीदी जोड़ मेला 23 तरीक नूं है, जो दिल्ली विच गुरद्वारा दमदमा साहब विखे मनाया जाएगा। छोटे साहबजादियां दा फतेहगढ़ साहब दा शहीदी जोड़ मेला 28 तरीक नूं है, जो दिल्ली गुरद्वारा माता सुंदरी जी विखे मनाया जाना है। गुरु कलगीधर पातशाह जी का प्रकाश गुरपुरब 2 जनवरी का है।
ਇਹ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਰਕਾਬਗੰਜ ਸਾਹਿਬ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਅੰਦਰ ਮਨਾਇਆ ਜਾਵੇਗਾ। ਇਸ ਉਪਲਕਸ਼ ਵਿੱਚ ਜੋ ਨਗਰ ਕੀਰਤਨ ਹੈ ਉਹ ਐਤਵਾਰ 29 ਤਰੀਕ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਆਰੰਭ ਹੋ ਕੇ ਸ਼ਾਮ ਨੂੰ ਗੁਰਦੁਆਰਾ ਫਤਿਹ ਨਗਰ ਪਹੁੰਚੇਗਾ। 31 ਦਸੰਬਰ ਸ਼ਾਮ ਦੇ ਜੋ ਵਿਸ਼ੇਸ਼ ਸਮਾਗਮ ਹਨ ਸਾਰੇ ਇਤਿਹਾਸਿਕ ਗੁਰਦੁਆਰਿਆਂ ਵਿੱਚ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ 12:15 ਵਜੇ ਤੱਕ ਦੀਵਾਨ ਸਜਣਗੇ। ਸੋ ਸਾਰਿਆਂ ਨੂੰ ਬੇਨਤੀ ਹੈ ਭਾਈ ਇਹਨਾਂ ਸਮਾਗਮਾਂ ਵਿੱਚ ਸੇਵਾ ਕਰਕੇ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ। ਜੋ ਰਸਦ ਆਪ ਜੀ ਲੈ ਕੇ ਆਉਂਦੇ ਹੋ ਆਟਾ ਦਾਲ ਕੋਈ ਵੀ ਖੁੱਲ੍ਹੀ ਵਸਤੂ ਨਾ ਲੈ ਕੇ ਆਉਂਦੀ ਜਾਵੇ, ਬੰਦ ਪੈਕਟ ਹੋਣ, ਲਿਫਾਫੇ ਹੋਣ, ਤਾਂ ਕਿ ਜਦੋਂ ਉਹਨਾਂ ਨੂੰ ਖੋਲ੍ਹਣਾ ਹੋਵੇ ਉਹ ਵੇਖਿਆ ਜਾ ਸਕੇ ਕਿ ਉਹਦੇ ਵਿੱਚ ਕੀ ਵਸਤੂ ਹੈ। ਆਸ ਹੈ ਕਿ ਆਪ ਜੀ ਬੇਨਤੀ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਦੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਨਾ ਤੂੰ ਆਵੇ ਵਸ ਬਹੁਤ ਕਿਨਾਵਣੇ, ਨਾ ਤੂੰ ਆਵੇ ਵਸ ਵੇਦ ਪੜਾਵਣੇ, ਨਾ ਤੂੰ ਆਵੇ ਵਸ ਤੀਰਥ ਨਾਈਐ, ਨਾ ਤੂੰ ਆਵੇ ਵਸ ਧਰਤੀ ਧਾਈਐ, ਨਾ ਤੂੰ ਆਵੇ ਵਸ ਕਿਤੈ ਸਿਆਣਪੈ, ਨਾ ਤੂੰ ਆਵੇ ਵਸ ਬਹੁਤਾ ਦਾਨ ਦੇ, ਸਭ ਕੋ ਤੇਰੈ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੀਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੀਰਾ। ਤੀਨ ਦੁਨੀਆਂ ਦੇ ਪਾਤਸ਼ਾਹ ਸ਼ਾਹੀ ਸ਼ਹਿਨਸ਼ਾਹ ਦੋ ਆਲਮ ਪਾਕ ਏ ਪਵਿੱਤਰ ਰੂਹਾਂ ਦੀ ਰੂਹਾਨੀ ਜੋਤ, ਸ਼ਬਦ ਗੁਰੂ ਸ਼ਬਦਾ ਅਵਤਾਰ ਬਾਣੀ ਦੇ ਬੋਹਿਤ ਕਲਯੁਗ ਦੇ ਜਹਾਜ਼ ਖੇਵਟ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਮਿੱਠੀ ਅਤੇ ਨਿੱਘੀ ਗੋਦ ਵਿੱਚ ਜੁੜ ਬੈਠ ਕਰਕੇ 8ਵੇਂ ਪਾਤਸ਼ਾਹ ਬਾਲਾ ਪ੍ਰੀਤਮ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਚਰਨ ਸੁਪਾਵਨ ਪੁੱਤਰ ਧਰਤੀ ਗੁਰਦੁਆਰਾ ਬੰਗਲਾ ਸਾਹਿਬ ਦੀਆਂ ਹਾਜ਼ਰੀਆਂ ਭਰ ਕੇ ਸਾਹਿਬ ਦੇ ਦਰ ਦੀਆਂ ਬਖਸ਼ਿਸ਼ਾਂ ਰਹਿਮਤਾਂ ਪ੍ਰਾਪਤ ਕਰ ਰਹੀ ਗੁਰੂ ਰੂਪ ਗੁਰੂ ਖਾਲਸਾ ਗੁਰੂ ਸਵਾਰੀ ਸਾਧ ਸੰਗਤ ਜੀ, ਇਸ ਪਾਵਨ ਪਵਿੱਤਰ ਅਸਥਾਨ 'ਤੇ ਜੋ ਲੜੀਵਾਰ ਅੰਮ੍ਰਿਤਮਈ ਸ਼ਬਦ ਦੀ ਵਿਚਾਰ ਚੱਲਦੀ ਆ ਰਹੀ ਹੈ, ਇਸ ਦੇ ਚੰਦ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝੇ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਅੱਜ ਦਾ ਇਹ ਪਾਵਨ ਪਵਿੱਤਰ ਅੰਮ੍ਰਿਤਮਈ ਲੜੀਵਾਰ ਪਾਵਨ ਪਵਿੱਤਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਨੰਬਰ 1254 ਦੇ ਉੱਪਰ ਮਲਾਰ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਮੁੱਖ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ, ਇਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ। ਆਓ
अमृतमय शब्द की विचार की सांझ पाउण तो पहला साहब दे मुबारक चरणा विच शीस चुका के रसना की सांझ पाउंदिया इको बारी कहंती सारी गज के आखिए वाहिगुरु जी का खालसा वाहिगुरु जी की फतेह। धन धन श्री गुरु नानक देव महाराज जी। अज दे पावन पुत्र शब्द दे केंद्री भाव दीआं तुकां दे विच बड़ा प्यारा अमृतमई उपदेश बख्शिश कर रहे हैं कि एक दिन जदों मनुख दे उत्ते गुरु की कृपा की वर्खा हुंदी है ते ये अमृतमई सुहावनी बूंद मनुख नूं फिर समा पा के चंगी लगन लग पैंदी, क्योंकि एक समा हुंदा है जदों मनुख नूं अमृत कौड़ा बिखिया मीठी साकत की बिद नैनो डीठी कि अमृत कौड़ा लगदा ते जहर रूपी पदार्थ मिठे लगदे ने, पर जदों जीव सतगुरु दे मुबारक चरणा विच चल के आउंदा ते साहिब कहिंदे फिर उही अमृत मनुख नूं सुहावना लगन लग पैंदा है, चंगा लगन लग पैंदा है, क्योंकि अजे तक इहनूं अमृत की कदर कीमत बारे पता नहीं सी। पर जदों धन गुरु ग्रंथ साहिब जी दे मुबारक चरणा विच चल के आए ते गुरु नानक साहिब महाराज जी कहिंदे इहनूं अमृत की कदर समझ आ गई, अमृत की विचार समझ आ गई, अमृत धारा इहदे अंदर चलनी शुरू हो गई। तो साहिब कहिंदे एक दिन वह आया जदों मनुख दे जीवन का ये जीवन दियां घड़ियां ये पल ये समा ही अमृत बन गया। इंज कह दईए हर एक घड़ी जिहड़ी सी वह जीवन की सुहावनी बन गई जदों मनुख सतगुरु के मुबारक चरणा विच चल के आया। सतगुरां ने गुरबाणी के अंदर बड़िया ऐसिया प्यारियां उदाहरणां दित्तियां ने कि जदों मनुख गुरु के चरणों में चल के आता है तो गुरु उस मनुख के नाल कितना डूंगा प्यार करता है। धन श्री गुरु रामदास जी के मुबारक बचन आप बहुत बारी पढ़े होंगे। गुरु रामदास महाराज जी समझाते ने माता प्रीत करे पुत खाए मीने प्रीत भई जल नहाए। कहिंदे जिवें एक माँ अपने पुत दे नाल प्यार करदी है अपने पुत दे मूँह विच कुछ पा के खुश हुंदी है ते जिवें मछी पानी विच इशनान करके पानी विच रह के खुश हुंदी है हर वक्त उन्हूं पानी चंगा लगदा, इसे तरह धन श्री गुरु ग्रंथ साहिब महाराज जी नूं इंज कह दईए गुरु नूं अपना सिख प्यारा लगदा है। सतगुरु प्रीत गुर सिख मुख पाए। गुरु पातशाह कहिंदे इसे तरह गुरु नूं अपना सिख जिहड़ा उह बड़ा चंगा लगदा ते गुरु भी अपने सिख दे मूँह विच कुछ पा के खुश हुंदा है। जां आपां गुरबाणी दे अमृतमई बचन पढ़दे हां कि जदों मनुख गुरु दे कोल चल के आउंदा है ते सतगुरु सिखां दे अंदर वरतना शुरू हो जांदा है। गुर सिखां अंदर सतगुर वरता है, जो सिखां नूं लोचा सो गुर खुशी आवै कि एक दिन गुरु सिख दे अंदर वरतना शुरू हो जाता है, क्योंकि जदों सिख दा गुरु नाल प्यार बन जाता है ते फिर गुरु मनुख दे अंदर वरतना शुरू हो जाता है ते एक दिन ऐसी कृपा हुंदी है कि जो सिख नूं चंगा लगता है फिर वह गुरु नूं चंगा लगता है। पर वह अवस्था वह है जदों मनुख दी दृष्टि दे अंदर अमृत पैदा हो जाता है, अमृत की वरखा जदों जीवन दे अंदर होनी शुरू हो जाए, जदों मनुख नूं गुरु दे अमृत दे नाल मनुख दा प्यार बन जावे। आओ अज दे इस पावन पुत्र शब्द दे केंद्री भाव दीआं तुकां नूं पढ़ के विचारीए तां कि समुचे शब्द दा भेद समझ विच आ जावे। धन श्री गुरु नानक देव महाराज जी मलार राग दे इस दूसरे शब्द दे केंद्री भाव दे अंदर सानूं संसारिक जीवां नूं की सिक्ख्या बख्शिश करदे हन। बरस घना मेरा मन पीना अमृत बूंद सुहानी हीरै गुरमोही मन हर रस लीना। सतगुरु कहिंदे बरस कना मेरा मन पीना,
ਜਦੋਂ ਮਨੁੱਖ ਗੁਰੂ ਦੇ ਕੋਲ ਚੱਲ ਕੇ ਆਉਂਦਾ ਹੈ ਤੇ ਗੁਰੂ ਅੱਗੇ ਇਹ ਤਰਲਾ ਇਹ ਮਿੰਨਤਾਂ ਇਹ ਬੇਨਤੀਆਂ ਕਰਦਾ ਹੈ ਕਿ ਮੇਰੇ ਪਾਤਸ਼ਾਹ ਮੇਰੇ ਤੇ ਕਿਰਪਾ ਕਰਕੇ ਅੰਮ੍ਰਿਤ ਦੀ ਵਰਖਾ ਕਰ ਦਿਓ ਤਾਂ ਕਿ ਮੇਰਾ ਇਹ ਮਨ ਜਿਹੜਾ ਹੈ ਇਹ ਅੰਮ੍ਰਿਤ ਦੇ ਵਿੱਚ ਭਿੱਜ ਜਾਵੇ। ਤੇ ਜਦੋਂ ਮਨੁੱਖ ਦੇ ਉੱਤੇ ਗੁਰੂ ਦੀ ਕਿਰਪਾ ਵਰਤਣੀ ਸ਼ੁਰੂ ਹੋ ਜਾਂਦੀ ਹੈ, ਵਰਸਾ ਮੇਘ ਸਖੀ ਘਰ ਪਾਹੁਣ ਆਏ, ਜਦੋਂ ਪਰਮਾਤਮਾ ਹਿਰਦੇ ਰੂਪੀ ਘਰ ਦੇ ਅੰਦਰ ਵਸ ਜਾਂਦਾ ਹੈ ਤੇ ਇਸ ਮਨੁੱਖ ਦੇ ਹਿਰਦੇ ਰੂਪੀ ਘਰ ਦੇ ਅੰਦਰ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ। ਜਦੋਂ ਸ਼ਬਦ ਵਿਚਾਰ ਦੇ ਨਾਲ ਸਾਡਾ ਇਹ ਮਨ ਜੁੜ ਜਾਂਦਾ ਤੇ ਸਤਿਗੁਰੂ ਕਹਿੰਦੇ ਫਿਰ ਕੀ ਹੁੰਦਾ, ਹਿਰਦੇ ਰੂਪੀ ਘਰ ਦੇ ਅੰਦਰ ਅੰਮ੍ਰਿਤ ਦੀ ਵਰਖਾ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਮਨੁੱਖ ਦੇ ਅੰਦਰ ਇੱਕ ਐਸੀ ਅਵਸਥਾ ਬਣ ਜਾਂਦੀ ਹੈ। ਮੇਰੇ ਪਾਤਸ਼ਾਹ ਕਹਿੰਦੇ ਕਿ ਹੁੰਦਾ ਕੀ ਹੈ, ਅੰਮ੍ਰਿਤ ਬੂੰਦ ਸੁਹਾਨੀ ਹੀਰ ਹੈ। ਫਿਰ ਜਿਹੜੀ ਅੰਮ੍ਰਿਤ ਦੀ ਬੂੰਦ ਕੌੜੀ ਲੱਗਦੀ ਸੀ, ਕਹਿੰਦੇ ਉਹ ਹਿਰਦੇ ਰੂਪੀ ਘਰ ਨੂੰ ਸੋਹਣੀ ਲੱਗਣ ਲੱਗ ਪੈਂਦੀ ਹੈ। ਗੁਰਮੋਹੀ ਮਨ ਹਰ ਰਸ ਦੀਨਾ, ਤੇ ਗੁਰੂ ਵੀ ਜਿਹੜਾ ਉਹ ਮਨੁੱਖ ਦੇ ਮਨ ਨੂੰ ਮੋਹ ਲੈਂਦਾ। ਇੰਜ ਕਹਿ ਦਈਏ ਮਨੁੱਖ ਦਾ ਮਨ ਗੁਰੂ ਦੇ ਸ਼ਬਦ ਦੇ ਨਾਲ ਜਦੋਂ ਪਤੀਜ ਜਾਂਦਾ ਤੇ ਗੁਰੂ ਦੀ ਕਿਰਪਾ ਮਨੁੱਖ ਦੇ ਉੱਤੇ ਵਰਤਣੀ ਸ਼ੁਰੂ ਹੋ ਜਾਂਦੀ। ਹੁਣ ਸਾਧ ਸੰਗਤ ਵੇਖੋ, ਜਿੰਨਾ ਚਿਰ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਅੰਮ੍ਰਿਤ ਵਿੱਚ ਕਿਹੜੀ ਤਾਕਤ ਹੈ, ਕਿਹੜੀ ਬਖਸ਼ਿਸ਼ ਹੈ, ਕਿਹੜੀ ਰਹਿਮਤ ਹੈ ਜਿਹੜੀ ਪ੍ਰਾਪਤ ਕੀਤੇ ਆ, ਮਨੁੱਖ ਦਾ ਇਹ ਲੋਕ ਤੇ ਪਰਲੋਕ ਦੋਨੇ ਸਵਰ ਜਾਂਦੇ ਨੇ। ਕਿਉਂਕਿ ਜਦੋਂ ਸਾਨੂੰ ਅੰਮ੍ਰਿਤ ਦੇ ਬਾਰੇ ਸਮਝ ਆਵੇਗੀ ਫਿਰ ਸਾਡੀ ਅੰਮ੍ਰਿਤ ਦੇ ਨਾਲ ਸਾਡਾ ਸੰਯੋਗ ਬਣੇਗਾ। ਗੁਰਬਾਣੀ ਦੇ ਅੰਦਰ ਮੇਰੇ ਪਾਤਸ਼ਾਹ ਨੇ ਬਾਣੀ ਨੂੰ ਵੀ ਅੰਮ੍ਰਿਤ ਕਿਹਾ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਨਾਮ ਨੂੰ ਵੀ ਅੰਮ੍ਰਿਤ ਕਿਹਾ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਤੇ ਤੀਜੇ ਅੰਮ੍ਰਿਤ ਦਾ ਜ਼ਿਕਰ ਮੇਰੇ ਪਾਤਸ਼ਾਹ ਕਹਿੰਦੇ ਨੇ, ਮਨੁੱਖ ਦੇ ਹਿਰਦੇ ਰੂਪੀ ਘਰ ਦੇ ਅੰਦਰ ਵੀ ਅੰਮ੍ਰਿਤ ਦਾ ਖੂਹ ਭਰਿਆ ਪਿਆ, ਅੰਤਰ ਖੂਹਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਨਹਾਰੀ। ਜਾਂ ਮੇਰੇ ਪਾਤਸ਼ਾਹ ਕਹਿੰਦੇ ਨੇ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਇਹ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ, ਭਾਵੇਂ ਕਿ ਸਾਡੇ ਹਿਰਦੇ ਰੂਪੀ ਘਰ ਦੇ ਅੰਦਰ ਇਹ ਅੰਮ੍ਰਿਤ ਦਾ ਖੂਹ ਭਰਿਆ ਪਿਆ, ਪਰ ਸਾਡੇ ਹਿਰਦੇ ਰੂਪੀ ਘਰ ਦੇ ਅੰਦਰੋਂ ਇਹ ਅੰਮ੍ਰਿਤ ਪ੍ਰਗਟ ਕਿਵੇਂ ਹੋਵੇਗਾ, ਪਤਾ ਕਿਵੇਂ ਲੱਗੇਗਾ, ਸਮਝ ਕਿਵੇਂ ਆਵੇਗੀ। ਤੇ ਜਦੋਂ ਆਪਾਂ ਗੁਰੂ ਦੇ ਦਰ ਤੇ ਚੱਲ ਕੇ ਆਵਾਂਗੇ, ਸ਼ਬਦੇ ਕਾਢ ਪੀਐ ਪਨਹਾਰੀ ਦੇ ਮਹਾਂਵਾਕਾਂ ਅਨੁਸਾਰ ਜਦੋਂ ਅੰਮ੍ਰਿਤਮਈ ਬਾਣੀ ਪੜਾਂਗੇ ਤੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚੋਂ ਹੀ ਅੰਮ੍ਰਿਤ ਕੱਢਣ ਦੀ ਇੱਕ ਜੁਗਤੀ ਸਮਝ ਆ ਜਾਵੇਗੀ ਕਿ ਅੰਦਰੋਂ ਅੰਮ੍ਰਿਤ ਦੇ ਖੂਹ ਵਿੱਚੋਂ ਅੰਮ੍ਰਿਤ ਕਿਵੇਂ ਪੀਤਾ ਜਾ ਸਕਦਾ, ਜਾਂ ਹਿਰਦੇ ਰੂਪੀ ਘਰ ਦੇ ਅੰਦਰੋਂ ਅੰਮ੍ਰਿਤ ਕਿਵੇਂ ਕੱਢਿਆ ਜਾ ਸਕਦਾ। ਇੰਜ ਕਹਿ ਦੀ ਸਾਧ ਸੰਗਤ, ਆਪਾਂ ਬੋਰ ਕਰਦੇ ਹਾਂ ਪਾਣੀ ਹੇਠਾਂ ਉਤਾਂਹ ਕੱਢਣ ਵਾਸਤੇ, ਤੇ ਬੋਰ ਜਿੰਨਾ ਮਰਜ਼ੀ ਡੂੰਘਾ ਕਰ ਲਈਏ, ਇੱਕ ਉਦਾਹਰਣ ਹੈ, ਬੋਰ ਜਿੰਨਾ ਮਰਜ਼ੀ ਡੂੰਘਾ ਕਰ ਲਈਏ, ਉਹਦੇ ਉੱਤੇ ਨਲਕਾ ਲਾ ਦਈਏ, ਮੋਟਰ ਲਾ ਦਈਏ, ਜਾਂ ਇੰਜਨ ਲਗਾ ਦਈਏ, ਜਾਂ ਕੋਈ ਹੋਰ ਸਾਧਨ ਦੇ ਸਦਕਾ ਆਪਾਂ ਧਰਤੀ ਤੋਂ ਹੇਠਾਂ ਪਾਣੀ ਬਾਹਰ ਕੱਢਣ ਦੀ ਯਤਨ ਕਰੀਏ, ਤੇ ਸੱਚ ਜਾਣਿਓ ਉਹ ਪਾਣੀ ਕਦੇ ਵੀ ਏਦਾਂ ਬਾਹਰ ਨਹੀਂ ਜੇ ਨਿਕਲਦਾ। ਇੱਕ ਵਾਰੀ ਸਾਨੂੰ ਥੋੜ੍ਹਾ ਜਿਹਾ ਪਾਣੀ ਜਿਹੜਾ ਨਾ ਉਹ ਉੱਪਰੋਂ ਜ਼ਰੂਰ ਪਾਉਣਾ ਪੈਂਦਾ। ਜਦੋਂ ਥੋੜ੍ਹਾ ਜਿਹਾ ਪਾਣੀ ਉੱਪਰੋਂ ਪਾਉਂਦੇ ਹਾਂ ਤੇ ਉਹ ਉੱਪਰ ਦਾ ਪਾਇਆ ਹੋਇਆ ਪਾਣੀ ਜਿਹੜਾ ਉਹ ਧਰਤੀ ਦੇ ਹੇਠਾਂ ਵਾਲੇ ਪਾਣੀ ਨਾਲ ਜਾ ਕੇ ਸੁਮੇਲ ਕਰਦਾ ਹੈ। ਤੇ ਵੇਖੋ ਆਪਾਂ ਥੋੜ੍ਹਾ ਜਿਹਾ ਬਾਲਟੀ ਕੋ ਪਾਣੀ ਪਾਉਂਦੇ ਹਾਂ ਤੇ ਉਹ ਹੇਠਾਂ ਵਾਲੇ ਪਾਣੀ ਦੇ ਨਾਲ ਜਾ ਕੇ ਮਿਲਤ ਕਰਦਾ, ਤੇ ਫਿਰ ਉਸੇ ਬੋਰ ਦੇ ਅੰਦਰੋਂ ਜਦੋਂ ਮੋਟਰ ਲਾ ਕੇ ਇੰਜਨ ਲਗਾ ਕੇ ਪਾਣੀ ਕੱਢਣ ਦੀ ਯਤਨ ਕਰਦੇ ਹਾਂ ਤੇ ਫਿਰ ਜਦੋਂ ਪਾਣੀ ਬਾਹਰ ਆ ਜਾਂਦਾ ਤੇ ਫਿਰ ਉਹ ਪਾਣੀ ਆਈ ਜਾਂਦਾ, ਉਹ ਕਦੇ ਸੁੱਕਦਾ ਹੀ ਨਹੀਂ, ਫਿਰ ਉਹ ਪਾਣੀ ਆਈ ਜਾਂਦਾ। ਇਸੇ ਤਰ੍ਹਾਂ ਭਾਵੇਂ ਕਿ ਸਾਡੇ ਹਿਰਦੇ ਰੂਪੀ ਘਰ ਦੇ ਅੰਦਰ ਅੰਮ੍ਰਿਤ ਦਾ ਖੂਹ ਭਰਿਆ ਪਿਆ, ਪਰ ਜਦੋਂ ਅਸੀਂ ਗੁਰੂ ਦੇ ਕੋਲ ਚੱਲ ਕੇ ਆਵਾਂਗੇ ਫਿਰ ਅੰਮ੍ਰਿਤ ਦੀ ਜੁਗਤੀ ਸਤਿਗੁਰੂ ਦੇ ਕੋਲੋਂ ਅੰਦਰੋਂ ਕੱਢਣ ਦੀ ਸਿੱਖਾਂਗੇ ਤੇ ਫਿਰ ਕੀ ਹੋਵੇਗਾ, ਸਾਡਾ ਗੁਰੂ ਵੀ ਸਾਨੂੰ ਇੱਕ ਜੁਗਤੀ ਸਮਝਾ ਦੇਵੇਗਾ ਕਿ ਇਹ ਅੰਮ੍ਰਿਤ ਜਿਹੜਾ ਇੰਜ ਪੀਣਾ ਤੇ ਇੰਜ ਅੰਮ੍ਰਿਤ ਦੇ ਨਾਲ ਆਪਣੀ ਸਾਂਝ ਬਣਾਉਣੀ ਹੈ। ਤੇ ਫਿਰ ਇੱਕ ਦਿਨ ਜ਼ਰੂਰ ਹੋਵੇਗਾ ਜਦੋਂ ਪਰਮਾਤਮਾ ਦੀ ਸਾਡੇ 'ਤੇ ਕਿਰਪਾ ਹੋ ਜਾਵੇਗੀ, ਫਿਰ ਜਦੋਂ ਪਰਮਾਤਮਾ ਦੀ ਕਿਰਪਾ ਹੋ ਗਈ
फिर चिम चिम वरसै अमृत धारा मन पीवै सुन शब्द विचारा फिर हिरदे रूपी घर दे अंदरों अमृत दे झरने छुट पैंदे ने ते ऐसे झरने छुटदे ने जिहड़े फिर कदे मुकदे ही नहीं। इंज कह दईए कि एक बार असी जदों गुरु दे कोलों आके हुण अमृत वेले जदों आपां खंडे बाटे दी पौल छकी ते सानूं अमृत वेले दी मर्यादा समझाई जांदी है। असल विच एक बार पंज प्यारे सानूं ओह मर्यादा समझा दिंदे ने कि इदां खंडा हुंदा है, इदां बाटा हुंदा है, इदां पंज बाणियां दा पाठ पढ़िया जांदा है, अमृतमई बाणियां दे जाप कीते जांदे ने ते इदां इह अमृत तैयार करन दी एक विधि है, एक जुगती है, एक तरीका है। वह पंज प्यारे सानूं जुगती समझा देंदे ने ते जदों वह जुगती समझाउंदे ने ते फिर वह सानूं कई वारी ते इंज वी कहिंदे ने भी घट्टो घट सवा महीना। उन्हां दे कहिण दा मतलब यह हुंदा है कि इहदा एक बारी यह सुभाव बन जाए ते कई सोचदे ने कि शायद सवा महीना ही करना है उदू बाद इदां नेत्रिम निभाउण दी लोड़ ही नहीं। पर नहीं, उस तरह नेत्रिम दी बाणियां दे जाप पढ़ने ने अपनी जीभ नूं खंडा बना लेना, हिरदे रूपी घर नूं बाटा बना लेना ते नेता प्रति अमृतमई बाणियां दे जाप पढ़ के ते अपने हिरदे रूपी घर दे अंदर ही वह अमृत दा बाटा जिहड़ा वह तैयार करना है। एक जुगती समझाउंदे ने पंज प्यारे ते कई ते साडे वर्गे वह हुंदे ने जिहड़े कहिंदे बस सवा महीना किहा सी उदू बाद ते करन दी जरूरत ही नहीं। नहीं प्यारिओ, यह साडी नित दी मर्यादा है जिहनूं कहा जांदा नित नेम कि यह मर्यादा आपां नित निभाउणी है अपने हिरदे रूपी घर के अंदर यह अमृत की पौल नेता प्रति तैयार करनी है ते यह तां होवेगी जे आपां गुरु के सदका यह जुगती सिखांगे पंज प्यारियां दे कोलों आके खंडे बाटे की पौल छकांगे। कई बंदे इत्थों तक भी कह दिंदे ने कहिंदे अमृत छकण की की जरूरत है, मन साफ होना चाहिए है ते कई बारी बेनती करदे आं सात संगत जी ਜਿਹੜੇ ਕਹਿੰਦੇ ਨੇ ਕਿ ਮਨ ਸਾਫ਼ ਹੋਣਾ ਚਾਹੀਦਾ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਹੈ। ਮਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵੀ ਬੜਾ ਸਾਫ਼ ਸੀ, ਉਦੋਂ ਵੱਧ ਕੇ ਕਿਸੇ ਦਾ ਹੋ ਸਕਦਾ? ਮੇਰੇ ਪਾਤਸ਼ਾਹ ਨੇ ਆਪ ਵੀ ਇਹ ਗੱਲ ਕਹੀ ਪੰਜ ਪਿਆਰਿਆਂ ਦੇ ਅੱਗੇ ਸੀਸ ਝੁਕਾ ਕੇ ਕਿ ਖਾਲਸਾ ਜੀ ਅੱਜ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਅੱਜ ਮੈਨੂੰ ਵੀ ਖੰਡੇ ਬਾਟੇ ਦੀ ਪੌੜ ਦੇ ਦਿਓ। ਅਤੇ ਕਈ ਬੰਦੇ ਇੱਦਾਂ ਦੇ ਵੀ ਹੋਣਗੇ ਜਿਹੜੇ ਅੰਮ੍ਰਿਤ ਦੇ ਬਾਰੇ ਜ਼ਿਕਰ ਕਰਦੇ ਨੇ, ਉਹ ਪਤਾ ਕੀ ਕਹਿਣਗੇ? ਕਹਿੰਦੇ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਆ, ਅਸੀਂ ਫਲਾਣੀ ਨੂੰ ਵੇਖਿਆ ਉਹ ਫਲਾਣਾ ਅੰਮ੍ਰਿਤ ਛਕ ਕੇ ਫਲਾਣਾ ਕੰਮ ਕਰਦਾ ਪਿਆ ਸੀ, ਉਹ ਫਲਾਣਾ ਅੰਮ੍ਰਿਤ ਛਕ ਕੇ ਫਲਾਣਾ ਕੰਮ ਕਰਦਾ ਪਿਆ ਸੀ। ਉਹ ਇੱਦਾਂ ਦੀਆਂ ਉਦਾਹਰਨਾਂ ਦੇਣਗੇ ਜਿਹੜੇ ਸਿੱਖੀ ਦੇ ਸਕੂਲ ਵਿੱਚ ਦਾਖਲਾ ਲੈ ਕੇ ਫੇਲ ਹੋ ਗਏ, ਉਹ ਕਦੇ ਪਾਸ ਹੋਈਆਂ ਦੀਆਂ ਉਦਾਹਰਨਾਂ ਨਹੀਂ ਦਿੰਦੇ। ਜਿਵੇਂ ਇੱਕ ਬੱਚਾ ਸਕੂਲ 'ਚੋਂ ਫੇਲ ਹੋ ਕੇ ਘਰ ਆਵੇ ਨਾ ਅਤੇ ਉਸ ਬੱਚੇ ਨੂੰ ਪੁੱਛੀਏ ਕਿ ਭਲਿਆ ਤੂੰ ਫੇਲ ਕਿਉਂ ਹੋ ਗਿਆ, ਉਹ ਅਸਲ ਵਿੱਚ ਇੱਕੋ ਉਦਾਹਰਨ ਦੇਵੇਗਾ। ਉਹ ਕਹਿੰਦਾ ਮੈਂ ਇਕੱਲਾ ਥੋੜ੍ਹਾ ਫੇਲ ਹੋਇਆ, ਉਹ ਫਲਾਣੇ ਦਾ ਫਲਾਣਾ ਸਿੰਘ, ਫਲਾਣੇ ਦਾ ਫਲਾਣਾ ਸਿੰਘ, ਉਹ ਕਈ ਨਾਮ ਗਿਣ ਦੇਵੇਗਾ ਜਿਹੜੇ ਸਕੂਲ ਦੇ ਅੰਦਰ ਫੇਲ ਹੋਏ ਨੇ। ਉਹ ਪਾਸ ਹੋਇਆਂ ਦੇ ਕਦੇ ਨਾਮ ਨਹੀਂ ਲੈਂਦਾ ਕਿ ਫਲਾਣਾ ਇੰਨੇ ਪ੍ਰਸੈਂਟ ਨੰਬਰ ਲੈ ਕੇ ਪਾਸ ਹੋ ਗਏ। ਇਹ ਸਾਡਾ ਵੀ ਇਸੇ ਤਰ੍ਹਾਂ ਦਾ ਇੱਕ ਕਰਮ ਹੈ ਕਿ ਜਦੋਂ ਅਸੀਂ ਸਿੱਖੀ ਦੇ ਸਕੂਲ ਵਿੱਚ ਦਾਖਲਾ ਲੈ ਕੇ ਕੋਈ ਫੇਲ ਹੋ ਜਾਂਦਾ ਨਾ, ਮਨ ਦੇ ਹੱਥੋਂ ਜਿਹੜੇ ਫੇਲ ਹੋਏ ਨੇ ਉਹ ਉਦਾਹਰਨ ਫੇਲ ਹੋਇਆਂ ਦੀ ਦੇਣਗੇ। ਉਹ ਕਦੇ ਨਹੀਂ ਕਹਿਣਗੇ ਕਿ ਬਾਬਾ ਦੀਪ ਸਿੰਘ ਨੇ ਵੀ ਅੰਮ੍ਰਿਤ ਛਕਿਆ ਸੀ ਅਤੇ ਜੀਵਨ ਦੀ ਸਿਰ ਧੜ ਦੀ ਬਾਜ਼ੀ ਲਾ ਦਿੱਤੀ, ਉਹ ਕਦੇ ਨਹੀਂ ਉਦਾਹਰਨਾਂ ਦੇਣਗੇ। ਭਾਈ ਮਨੀ ਸਿੰਘ ਨੇ ਅੰਮ੍ਰਿਤ ਛਕਿਆ ਸੀ ਅਤੇ ਇੱਥੋਂ ਤੱਕ ਬੰਦ ਬੰਦ ਕਟਵਾ ਲਿਆ, ਉਹ ਕਦੇ ਸਿੱਖੀ ਦੇ ਸਕੂਲ ਵਿੱਚ ਪਾਸ ਹੋਣ ਵਾਲਿਆਂ ਦੀਆਂ ਉਦਾਹਰਨਾਂ ਨਹੀਂ ਦੇਣਗੇ, ਉੱਥੇ ਫੇਲ ਹੋਇਆਂ ਦੀਆਂ ਉਦਾਹਰਨਾਂ ਦੇਣਗੇ ਜਿਹੜੇ ਸਿੱਖੀ ਦੇ ਸਕੂਲ ਵਿੱਚ ਦਾਖਲਾ ਲੈ ਕੇ ਫੇਲ ਹੋ ਚੁੱਕੇ ਨੇ, ਕਿਉਂਕਿ ਉਹ ਆਪ ਮਨ ਦੇ ਕੋਲੋਂ ਫੇਲ ਹੋ ਚੁੱਕੇ ਨੇ। ਇੰਜ ਕਹਿ ਦਈਏ ਇਹ ਅੰਮ੍ਰਿਤ ਬੂੰਦ ਸੁਹਾਵਣੀ ਸਾਡੇ ਮਨ ਨੂੰ ਉਸ ਦਿਨ ਭਾ ਜਾਵੇਗੀ ਜਦੋਂ ਗੁਰੂ ਦੇ ਚਰਨਾਂ ਵਿੱਚ ਚੱਲ ਕੇ ਆਵਾਂਗੇ, ਫਿਰ ਸਤਿਗੁਰੂ ਦਾ ਇਤਿਹਾਸ ਪੜ੍ਹਾਂਗੇ, ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਸੁਣਾਂਗੇ ਅਤੇ ਮੇਰੇ ਪਾਤਸ਼ਾਹ ਕਹਿਣਗੇ ਫਿਰ ਇੱਕ ਦਿਨ ਪਰਮਾਤਮਾ ਦੀ ਕਿਰਪਾ ਜ਼ਰੂਰ ਹੋਵੇਗੀ ਜਦੋਂ ਹਿਰਦੇ ਰੂਪੀ ਘਰ ਦੇ ਅੰਦਰ ਜਿਹੜੀ ਹੈ ਉਹ ਅੰਮ੍ਰਿਤ ਦੀ ਵਰਖਾ ਹੋਣੀ ਸ਼ੁਰੂ ਹੋ ਜਾਵੇਗੀ। ਵਰਖ ਘਨਾ ਮੇਰਾ ਮਨ ਭੀਨਾ ਰਾਮ, ਅਤੇ ਜਦੋਂ ਗੁਰੂ ਨੇ ਅੰਮ੍ਰਿਤ ਦੀ ਵਰਖਾ ਹਿਰਦੇ 'ਚ ਕਰ ਦਿੱਤੀ, ਜਦੋਂ ਬੇਨਤੀ ਕਰਾਂਗੇ ਅਤੇ ਸਤਿਗੁਰੂ ਕਹਿੰਦੇ ਉਹ ਦਿਨ ਜ਼ਰੂਰ ਆਵੇਗਾ
जदो अमृत बूंद सुहानी हीयर है गुरमोही मन हर रस लीना। जदो गुरु ने अमृत की वर्खा साढ़े अंदर कर देनी है तो गुरु के ये वचन जेड़े ने ये सानू सोहने लगन लग पैने ने। गुरु का हुक्म गुरु का उपदेश साढ़े हिरदे रूपी घर का शिंगार बन जाना है तो साडा लोक सुखी या परलोक सुहेला हो जाना है। आओ अमृतमय शब्द की विचार की आरंभता दे नाल जुड़िए। सतगुरु अज के पावन पुत्र शब्द के विच सानू की समझावना कर रहे ने ताकि समुची विचारधारा समझ आ सके। सतनाम श्री वाहिगुरु साहिब जीओ मलार महला पहला। मलार राग दे अंदर जगत तारक धन धन श्री गुरु नानक देव महाराज जी की मुबारक रचना तो उचारण किया होया ये पावन पितन अमृतमई शब्द है। करो बिनो गुर अपने प्रीतम हर वर आन मिलावै। मेरे पातशाह समझा रहे ने कहंदे मैं अपने गुरु के चरणों में जाके बिनो दो भाव यह बेनती करत कीती है ते ये बेनती सानू सारिया नू अपने गुरु के चरणों में करनी चाहीदी है। केड़ी हर वर आन मिलावै कि हे मेरे सतगुरु मेरे ते किरपा करो मैनू हरी रूपी वर जेड़ा वह प्राप्त हो जाए। इंज कह दिए एक जीव रूपी स्त्री नू नेता प्रति अपने गुरु के चरणों में यह फरियाद करनी चाहीदी है कि मेरे सतगुरु जी साढ़े ते किरपा करो मैनू परमात्मा का मिलाप हो जाए हरी रूपी वर जेड़ा वह प्राप्त हो जाए। जिमें आप नेता प्रति पढ़ते हाँ देहो सज्जन असीसड़िया ज्यों होवै साहिब स्यों मेल। कोई आन मिलावै मेरा प्रीतम प्यारा जां आपां शब्द पढ़ते हाँ कोई जन हर स्यों देवै जोर। तो जे कोई सानू रब नाल जुड़े तो उहदे अगे भेटा की रखनी चाहीदी है। कोई जन हर स्यों देवै जोर चरण गहों बकों शुभ रसना दीजै प्राण अकोर। सतगुरु कहिंदे उहदे ते चरण फड़ लैने चाहीदे ने जिहड़ा रब नाल जुड़ दवे जिहड़ा अपने शरीर नाल नहीं जिहड़ा परमात्मा नाल जुड़ दवे जिहड़ा मनुख नूं संसार नाल नहीं निरंकार दे नाल जुड़ दवे। सब तो पहली भेटा तो यह है कि उहदे चरण पकड़ लैने चाहीदे ने। ते रब नाल कौन मिलांदा है धन धन श्री गुरु ग्रंथ साहिब जी। दुनिया के तमाम ग्रंथ गुरु ग्रंथ साहिब जी तो इलावा केवल रब दियां ही गल्लां करदे ने पर दुनिया के इतिहास विच इको एक ऐसा ग्रंथ है जिहड़ा केवल रब दियां गल्लां ही नहीं करदा रब नाल गल्लां करदा है। वाहो वाहो बाणी निरंकार है तिस जीवड अवर ना कोई। जदों गुरबाणी पढ़िए तो मनुख दियां बातां सिद्धियां परमात्मा दे नाल ही हुंदियां ने सिद्धियां रब नाल ही बातां हुंदियां ने। इस करके ऐसे गुरु दे सानू चरण पकड़ने चाहिए ने जेड़ा सानू रब दे नाल जोड़ दे जेड़ा शरीर नाल नहीं नर संसार नाल नहीं सीधा निरंकार दे नाल साडा संबंध बना दे। ते दूजी गल बकों शुभ रसना ऐसे गुरु दे दर ते आके अपनी मुबारक रसना दे द्वारा चंगे बोल बोलने चाहिए ने क्योंकि ताकि गुरु दे दर ते आके इस गल की समझ आ जाए मिठ बोलड़ा जी हर सज्जन स्वामी मोरा। ताई हर वर की प्राप्ति होगी ना ताई हरी रूपी वर दे नाल साडा संपर्क बनेगा ना क्योंकि जैसा सतगुर सुनी दा तैसो ही मैं डीठ विछड़िया मेले प्रभु हर दरगह का बसीठ। गुरु एक विचोला है जिहड़ा मनुख दा परमात्मा दे नाल संबंध बना दिंदा है। ते जदों धन गुरु ग्रंथ साहिब जी दे मुबारक चरणा विच चल के आवांगे ते जदों रसना तो मिठे बोल बोल के गुरु का धन्नवाद करांगे गुरु के चरणों में आके प्यार की भेटा रखांगे ते गुरु साढ़े ते जरूर कृपा करेगा। ते अगली गल मेरे पातशाह ने कह दिती मेरे साहब कहिंदे एक भेटा होर है जिहड़ी गुरु के दर ते आके अर्पण करनी है दीजै प्राण अकोर। ये बड़ी औखी भेटा है ते भागां वाली ये भेटा गुरु के दर के उत्ते आके अर्पण कर देनी। पदार्थ भेट करने वस्तुआं भेट करनिया धन भेट करना यह सौखी जी गल है। कई बार आप सोचते हैं देखो आप गुरुद्वारे आए
ਤੇ ਆਪਾਂ ਦੇ ਕੋਲ ਪੈਸੇ ਨਹੀਂ ਸੀ, ਅਸੀਂ ਗੁਰਦੁਆਰੇ ਪੈਸੇ ਭੇਟਾ ਨਹੀਂ ਕਰ ਸਕੇ, ਤੇ ਹੋ ਸਕਦਾ ਸਾਡੀ ਇੱਥੇ ਹਾਜ਼ਰੀ ਪ੍ਰਵਾਨ ਨਾ ਹੋਈ ਹੋਵੇ, ਕਿਉਂਕਿ ਸਾਡੇ ਮਨ 'ਚ ਇੱਕ ਭਰਮ ਹੁੰਦਾ ਹੈ। ਪਰ ਸਾਧ ਸੰਗਤ ਅਸੀਂ ਸੋਚਦੇ ਹਾਂ ਕਿ ਅੱਜ ਅਸੀਂ ਗੁਰਦੁਆਰੇ ਕੋਈ ਭੇਟਾ ਅਰਪਣ ਕਰਕੇ ਨਹੀਂ ਆਏ, ਪਰ ਇਹ ਜਿਹੜਾ ਸੰਗਤ ਵਿੱਚ ਆ ਕੇ ਆਪਾਂ ਬੈਠ ਕੇ ਸਵਾਸ ਬਤੀਤ ਕਰਦੇ ਹਾਂ ਨਾ, ਇਹ ਗੁਰੂ ਦੇ ਅੱਗੇ ਇੱਕ ਪ੍ਰਾਣਾਂ ਦੀ ਭੇਟਾ ਹੈ। ਅਸੀਂ ਆਪਣੇ ਸਵਾਸ, ਜ਼ਿੰਦਗੀ ਦੇ ਸਵਾਸ, ਜ਼ਿੰਦਗੀ ਦੇ ਪਲ, ਜ਼ਿੰਦਗੀ ਦੀਆਂ ਘੜੀਆਂ ਸਤਿਗੁਰੂ ਦੇ ਮੁਬਾਰਕ ਚਰਨਾਂ ਵਿੱਚ ਆ ਕੇ ਜਿਹੜੀਆਂ ਬਤੀਤ ਕਰਕੇ ਜਾਂਦੇ ਹਾਂ, ਇਹ ਵੀ ਗੁਰੂ ਦੇ ਅੱਗੇ ਇੱਕ ਪ੍ਰਾਣਾਂ ਦੀ ਭੇਟਾ ਹੈ। ਅਤੇ ਮੇਰੇ ਪਾਤਸ਼ਾਹ ਕਹਿੰਦੇ ਜੇ ਰੱਬ ਨੂੰ ਮਿਲਣਾ ਚਾਹੁੰਦਾ ਹੈ ਨਾ, ਅਤੇ ਫਿਰ ਵੱਧ ਤੋਂ ਵੱਧ ਇਹ ਪ੍ਰਾਣਾਂ ਦੀ ਭੇਟਾ, ਜਿਵੇਂ ਭਗਤ ਜੀ ਕਹਿੰਦੇ ਨੇ ਕਬੀਰ ਏਕ ਘੜੀ ਆਦੀ ਘੜੀ ਆਦੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਕਹਿੰਦੇ ਇਹਦੇ ਵਿੱਚ ਕਿਤੇ ਨੁਕਸਾਨ ਨਹੀਂ ਹੋਇਆ। ਇਹ ਪ੍ਰਾਣਾਂ ਦੀ ਭੇਟਾ ਜਿਹੜੀ ਅਸੀਂ ਗੁਰੂ ਦੇ ਅੱਗੇ ਆ ਕੇ ਅਰਪਣ ਕਰਦੇ ਹਾਂ, ਇਹਦੇ ਨਾਲ ਸਾਨੂੰ ਰੱਬ ਦੀਆਂ ਬਖਸ਼ਿਸ਼ਾਂ, ਪਰਮੇਸ਼ਰ ਦੀ ਰਹਿਮਤ ਪ੍ਰਾਪਤ ਹੁੰਦੀ ਹੈ। ਅਤੇ ਸਤਿਗੁਰੂ ਕਹਿੰਦੇ ਨੇ ਜੇ ਤੂੰ ਚਾਹੁੰਦਾ ਕਿ ਮੇਰਾ ਪਰਮਾਤਮਾ ਦੇ ਨਾਲ ਸੰਬੰਧ ਬਣ ਜਾਵੇ, ਤੇ ਫਿਰ ਗੁਰੂ ਦੇ ਚਰਨਾਂ ਵਿੱਚ ਆ ਕੇ ਇਹ ਅਰਦਾਸ, ਇਹ ਬੇਨਤੀ ਕਰਿਆ ਕਰ, ਹਰ ਵਾਰ ਆਣ ਮਿਲਾਵੈ ਮੇਰੇ ਪਾਤਸ਼ਾਹ, ਮੇਰੇ 'ਤੇ ਕਿਰਪਾ ਕਰੋ, ਮੈਨੂੰ ਹਰੀ ਰੂਪੀ ਵਰ ਦੀ ਪ੍ਰਾਪਤੀ ਹੋ ਜਾਵੇ, ਮੇਰਾ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਵੇ। ਸੁਣ ਘਨ ਘੋਰ ਸੀਤਲ ਮਨ ਮੋਰਾ, ਲਾਲ ਰਤੀ ਗੁਣ ਗਾਵੈ। ਫਿਰ ਇੱਕ ਦਿਨ ਜ਼ਰੂਰ ਆਉਂਦਾ ਜਦੋਂ ਗੁਰੂ ਸਾਡੇ ਅੰਦਰ ਦੀ ਫਰਿਆਦ ਨੂੰ ਸੁਣਦਾ, ਅਤੇ ਫਿਰ ਅੰਮ੍ਰਿਤ ਦੀ ਵਰਖਾ ਸਾਡੇ ਅੰਦਰ ਵਰਖਾਉਣੀ ਸ਼ੁਰੂ ਕਰ ਦਿੰਦਾ। ਸੁਣ ਕੰਨ ਘੋਰ ਸੀਤਲ ਮਨ ਮੋਰਾ, ਅਤੇ ਫਿਰ ਉਹ ਆਵਾਜ਼ ਨੂੰ ਸੁਣ ਕੇ ਸਾਡਾ ਮਨ ਜਿਹੜਾ ਉਹ ਠੰਡਾ ਠਾਰ ਹੋ ਜਾਂਦਾ। ਲਾਲ ਰਤੀ ਗੁਣ ਗਾਵੈ, ਅਤੇ ਜਦੋਂ ਅਸੀਂ ਉਹ ਲਾਲਾਂ ਵਾਲੇ ਪਰਮਾਤਮਾ, ਉਹ ਪਰਮੇਸ਼ਰ, ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਾਂ, ਅਤੇ ਫਿਰ ਕੀ ਹੁੰਦਾ ਕਿ ਪਰਮਾਤਮਾ ਸਾਡੇ ਹਿਰਦੇ ਰੂਪੀ ਘਰ ਦੇ ਅੰਦਰ ਠੰਡ ਵਰਤਾ ਦਿੰਦਾ। ਇੱਕ ਘਨਘੋਰ ਦੀ ਆਵਾਜ਼ ਆਉਂਦੀ ਹੈ, ਅਣਮੜਿਆ ਮੰਦਲ ਵਾਜੈ, ਬਿਨ ਸਾਵਣ ਘਨ ਹਰ ਗਾਜੈ। ਜਾਂ ਆਪਾਂ ਪੜ੍ਹਦੇ ਹਾਂ ਵਾਜੇ ਅਨਹਦ ਤੂਰੇ, ਇਹ ਸਾਡੇ ਹਿਰਦੇ ਰੂਪੀ ਘਰ ਦੇ ਅੰਦਰ ਐਸੀਆਂ ਆਵਾਜ਼ਾਂ ਇੰਝ ਕਹਿ ਦਈਏ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਡੇ ਅੰਦਰ ਦੀਆਂ ਇੰਦਰੀਆਂ ਉਹ ਪਰਮਾਤਮਾ ਦੀ ਸਿਵ ਸਲਾਹ ਦੇ ਵਿੱਚ ਗੀਤ ਗਾਉਣੀਆਂ ਸ਼ੁਰੂ ਕਰ ਦਿੰਦੀਆਂ ਨੇ। ਜਦੋਂ ਅਸੀਂ ਪਰਮਾਤਮਾ ਰੂਪੀ ਵਰ ਦੀ ਪ੍ਰਾਪਤੀ ਵਾਸਤੇ ਗੁਰੂ ਦੇ ਚਰਨਾਂ ਵਿੱਚ ਆ ਕੇ ਫਰਿਆਦ ਕਰਦੇ ਹਾਂ, ਬਰਸ ਘਨਾ ਮੇਰਾ ਮਨ ਭੀਨਾ। ਇਸ ਕਰਕੇ ਸਾਹਿਬ ਕਹਿੰਦੇ ਨੇ ਹੇ ਮੇਰੇ ਪਰਮੇਸ਼ਰ ਜੀ, ਮੇਰੇ ਹਿਰਦੇ ਰੂਪੀ ਘਰ ਦੇ ਅੰਦਰ ਅੰਮ੍ਰਿਤ ਦੀ ਵਰਖਾ ਕਰ ਦਿਓ, ਤਾਂ ਕਿ ਇਸ ਹਿਰਦੇ ਰੂਪੀ ਘਰ ਦੇ ਅੰਦਰ ਅੰਮ੍ਰਿਤ ਦੀ ਵਰਖਾ ਹੋ ਜਾਵੇ। ਅਤੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਗੁਰੂ ਦੇ ਕੋਲ ਜਦੋਂ ਚੱਲ ਕੇ ਆਵਾਂਗੇ ਤਾਂ ਗੁਰੂ ਸਾਡੇ 'ਤੇ ਜ਼ਰੂਰ ਐਸੀ ਕਿਰਪਾ ਕਰੇਗਾ। ਥੋੜ੍ਹਾ ਜਿਹਾ ਇਤਿਹਾਸ ਦੇ ਪੰਨਿਆਂ ਵਾਲੇ ਪਾਸੇ ਝਾਤੀ ਮਾਰ ਕੇ ਵੇਖੀਏ, ਭਾਈ ਨੰਦ ਲਾਲ ਜੀ ਬੜੇ ਵਿਦਵਾਨ ਨੇ ਅਰਬੀ ਦੇ, ਫਾਰਸੀ ਦੇ, ਅਤੇ ਜਦੋਂ ਇੱਕ ਦਿਨ ਕੁਰਾਨ ਦੀ ਆਇਤ ਦੇ ਅਰਥ ਬੜੇ ਸੁਚੱਜੇ ਢੰਗ ਦੇ ਨਾਲ ਕਰਕੇ ਔਰੰਗਜ਼ੇਬ ਨੂੰ ਸਮਝਾਏ ਤਾਂ ਮਨ ਬੇਈਮਾਨ ਹੋ ਗਿਆ ਔਰੰਗਜ਼ੇਬ ਦਾ। ਉਹ ਕਹਿੰਦਾ ਏਡਾ ਵਿਦਵਾਨ ਬੰਦਾ ਅਤੇ ਅਜੇ ਤੱਕ ਇਹ ਹਿੰਦੂ ਹੈ, ਕਹਿੰਦੇ ਇਹਨੂੰ ਮੁਸਲਮਾਨ ਬਣਾ ਦੇ। ਜਦੋਂ ਇਸ ਗੱਲ ਦੀ ਖਬਰ ਬਹਾਦਰ ਸ਼ਾਹ ਨੂੰ ਲੱਗੀ, ਕਿਉਂਕਿ ਉਹਨਾਂ ਦੇ ਅੱਗੇ ਜ਼ਿਕਰ ਕੀਤਾ ਸੀ ਕਿ ਏਡਾ ਵਿਦਵਾਨ ਬੰਦਾ ਤਾਂ ਹਿੰਦੂ ਬਣ ਜਾਣਾ ਚਾਹੀਦਾ ਤਾਂ ਕਿ ਇਹ ਕੱਲ੍ਹ ਨੂੰ ਅਰਬੀ ਦੇ ਅਰਥ, ਕੁਰਾਨ ਸ਼ਰੀਫ ਦੇ ਅਰਥ ਜਦੋਂ ਕਰੇਗਾ ਤਾਂ ਲੋਕਾਂ ਨੂੰ ਬੜੀ ਛੇਤੀ ਇਹ ਅੱਲਾ ਪਾਕ ਦੇ ਨਾਲ ਜੋੜ ਦੇਵੇਗਾ। ਅਤੇ ਜਦੋਂ ਇਸ ਗੱਲ ਦਾ ਪਤਾ ਭਾਈ ਨੰਦ ਲਾਲ ਜੀ ਨੂੰ ਲੱਗਦਾ ਬਹਾਦਰ ਸ਼ਾਹ ਦੇ ਸਦਕਾ, ਅਤੇ ਉਹ ਬਹਾਦਰ ਸ਼ਾਹ ਦੇ ਲਾਗੇ ਜ਼ਿਕਰ ਕਰਦੇ ਨੇ, ਕਿਉਂਕਿ ਬਹਾਦਰ ਸ਼ਾਹ ਨੇ ਕਿਹਾ ਕਿ ਹੁਣ ਤੇਰਾ ਧਰਮ ਇਮਾਨ ਖਤਰੇ ਵਿੱਚ ਹੈ, ਅਤੇ ਦੁਨੀਆਂ ਦੇ ਹਰੇਕ ਮਨੁੱਖ ਨੂੰ ਆਪੋ ਆਪਣਾ ਧਰਮ ਇਮਾਨ ਬੜਾ ਪਿਆਰਾ ਹੁੰਦਾ। ਅਤੇ ਭਾਈ ਨੰਦ ਲਾਲ ਜੀ ਆਪਣਾ ਧਰਮ ਅਤੇ ਇਮਾਨ ਬਚਾਉਣ ਵਾਸਤੇ ਬਹਾਦਰ ਸ਼ਾਹ ਨੂੰ ਪੁੱਛਦੇ ਨੇ ਵੀ ਮੈਂ ਕਿੱਥੇ ਜਾਵਾਂ ਜਿੱਥੇ ਮੇਰਾ ਧਰਮ ਅਤੇ ਇਮਾਨ ਬਚ ਜਾਵੇ। ਉਹ ਕਹਿੰਦੇ ਦੁਨੀਆਂ ਦੇ ਇਤਿਹਾਸ ਵਿੱਚ ਇੱਕੋ ਇੱਕ ਐਸੀ ਥਾਂ ਹੈ ਜਿੱਥੇ ਮੇਰੇ ਪਿਤਾ ਦਾ ਹੁਕਮ ਨਹੀਂ ਚੱਲਦਾ। ਕਹਿੰਦੇ ਵੈਸੇ ਤਾਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮੇਰੇ ਪਿਤਾ ਦਾ ਹੁਕਮ ਚੱਲਦਾ ਹੈ, ਪਰ ਇੱਕ ਥਾਂ ਐਸੀ ਹੈ ਜਿੱਥੇ ਮੇਰੇ ਪਿਤਾ ਦਾ ਹੁਕਮ ਨਹੀਂ ਚੱਲਦਾ,
ਜਿੱਥੇ ਕੇਵਲ ਤੇ ਕੇਵਲ ਦਸ਼ਮੇਸ਼ ਪਿਤਾ ਦਾ ਹੁਕਮ ਚੱਲਦਾ, ਉਹ ਕਿਹੜੀ ਥਾਂ? ਸ੍ਰੀ ਆਨੰਦਪੁਰ ਸਾਹਿਬ ਜੀ ਦੀ ਅਸਥਾਨ। ਕਹਿੰਦੇ ਭਾਈ ਆਨੰਦ ਲਾਲ ਸਿੰਘ ਜੀ ਆਪਣਾ ਜੀਵਨ ਬਚਾਉਣ ਵਾਸਤੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਚੱਲ ਕੇ ਆਏ, ਸਤਿਗੁਰੂ ਦੇ ਮੁਬਾਰਕ ਚਰਨਾਂ ਵਿੱਚ ਆ ਕੇ ਸੇਵਾ ਦੇ ਵਿੱਚ ਲੱਗੇ ਤੇ ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਇਸ ਮਰਤਬੇ ਤੇ ਪਹੁੰਚ ਗਏ। ਬੜੇ ਵਿਦਵਾਨ ਨੇ, ਬੜੀਆਂ ਕਵਿਤਾਵਾਂ ਲਿਖ ਕੇ ਭਾਈ ਆਨੰਦ ਲਾਲ ਜੀ ਨੇ ਸਤਿਗੁਰੂ ਦੇ ਮੁਬਾਰਕ ਚਰਨਾਂ ਵਿੱਚ ਭੇਟ ਕੀਤੀਆਂ ਨੇ ਤੇ ਇੱਕ ਦਿਨ ਇਸ ਮਰਤਬੇ ਤੱਕ ਪਹੁੰਚ ਜਾਂਦੇ ਨੇ ਕਿ ਧੰਨ ਗੁਰ ਕਲਗੀਧਰ ਪਿਤਾ ਇਹਦੇ ਨਾਲ ਬੜਾ ਪਿਆਰ ਕਰਦੇ ਨੇ ਤੇ ਭਾਈ ਆਨੰਦ ਲਾਲ ਵੀ ਇੱਕ ਦਿਨ ਗੁਰ ਕਲਗੀਧਰ ਪਿਤਾ ਦੇ ਚਰਨਾਂ ਦਾ ਭੌਰਾ ਬਣ ਜਾਂਦਾ ਹੈ। ਇੱਥੋਂ ਤੱਕ ਖੰਡੇ ਬਾਟੇ ਦੀ ਪੌਲ ਛਾ ਕੇ ਤੇ ਜਿਹੜਾ ਭਾਈ ਆਨੰਦ ਲਾਲ ਸੀ ਉਹ ਭਾਈ ਆਨੰਦ ਲਾਲ ਸਿੰਘ ਬਣ ਜਾਂਦਾ ਹੈ। ਫਿਰ ਇੱਥੇ ਬਸ ਨਹੀਂ, ਇੱਕ ਦਿਨ ਹਵਾ ਦੇ ਨਾਲ ਬਾਤਾਂ ਕਰਦਿਆਂ ਭਾਈ ਆਨੰਦ ਲਾਲ ਜੀ, ਦੇਖੋ ਜਿਹੜਾ ਆਪਣਾ ਧਰਮ ਤੇ ਇਮਾਨ ਬਚਾਉਣ ਵਾਸਤੇ ਆਇਆ ਸੀ, ਜਿਹੜਾ ਕਹਿੰਦਾ ਸੀ ਮੈਨੂੰ ਧਰਮ ਤੇ ਇਮਾਨ ਬੜਾ ਪਿਆਰਾ ਲੱਗਦਾ, ਪਰ ਜਦੋਂ ਉਹਨੇ ਗੁਰਕਲਗੀਧਰ ਪਿਤਾ ਦਾ ਪਿਆਰ ਵੇਖਿਆ ਤੇ ਸਤਿਗੁਰੂ ਦੇ ਦਰ ਘਰ ਦੀ ਮਰਜ਼ਾਦਾ ਵੇਖੀ ਕਿ ਇੱਥੇ ਕਿਸੇ ਦੇ ਨਾਲ ਧੱਕਾਸ਼ਾਹੀ ਨਹੀਂ, ਕਿਸੇ ਦੇ ਨਾਲ ਕੋਈ ਜ਼ੁਲਮ ਨਹੀਂ, ਇੱਥੇ ਕੇਵਲ ਤੇ ਕੇਵਲ ਆਇਆਂ ਦੀ ਪੱਤ ਬਚਾਈ ਜਾਂਦੀ ਹੈ, ਇੱਥੇ ਧਰਮ ਬਦਲਾਇਆ ਨਹੀਂ ਜਾਂਦਾ ਬਲਕਿ ਧਰਮ ਬਚਾਇਆ ਜਾਂਦਾ ਹੈ। ਜਦੋਂ ਐਸੀਆਂ ਬਾਤਾਂ ਭਾਈ ਆਨੰਦ ਲਾਲ ਨੇ ਗੁਰਕਲਗੀਧਰ ਪਿਤਾ ਦੇ ਚਰਨਾਂ ਵਿੱਚ ਆ ਕੇ ਤੱਕੀਆਂ ਤੇ ਆਪ ਖੰਡੇ ਬਾਟੇ ਦੀ ਪੌਲ ਛਾ ਕੇ ਧੰਨ ਗੁਰਕਲਗੀਧਰ ਪਿਤਾ ਦੇ ਚਰਨਾਂ ਦੇ ਭੌਰੇ ਬਣ ਗਏ ਤੇ ਇੱਕ ਦਿਨ ਹਵਾ ਨੂੰ ਬਾਤਾਂ ਪਾਉਂਦਿਆਂ ਕਹਿੰਦੇ ਨੇ ਇਹ ਹਵਾ ਮੇਰੇ ਤੇ ਇੱਕ ਕਿਰਪਾ ਕਰੀ। ਹਵਾ ਕਹਿੰਦੀ ਕਿ ਕਹਿੰਦੇ ਮਬਰ ਐ ਬਾਦ ਖਾਕਮ ਅੱਜ ਦਰ ਦੂਸ਼ਿਤ। ਵੇਖੋ ਕਿੱਥੋਂ ਚੱਲਦੇ ਨੇ ਤੇ ਕਿੱਥੇ ਪਹੁੰਚਦੇ ਨੇ। ਕਹਿੰਦੇ ਐ ਹਵਾ ਮੇਰੇ ਤੇ ਇੱਕ ਕਿਰਪਾ ਕਰੀ। ਹਵਾ ਕਹਿੰਦੀ ਕਿ ਭਾਈ ਆਨੰਦ ਲਾਲ ਸਿੰਘ ਜੀ ਕਹਿੰਦੇ ਕਿ ਮੇਰੇ ਮਰਨੇ ਤੋਂ ਬਾਅਦ ਮੇਰੀ ਖਾਕ ਉਡਾ ਕੇ ਕਿਸੇ ਦੂਸਰੇ ਦੇ ਦਰ ਤੇ ਨਾ ਲੈ ਕੇ ਜਾਵੇਂ। ਮੇਰੇ ਮਰਨੇ ਤੋਂ ਬਾਅਦ ਮੇਰੀ ਖਾਕ, ਮੇਰੀ ਮਿੱਟੀ ਵੀ ਉੱਡ ਕੇ ਕਿਸੇ ਦੂਸਰੇ ਦੇ ਦਰ ਤੇ ਨਹੀਂ ਜਾਣੀ ਚਾਹੀਦੀ। ਤੇ ਅੱਗੋਂ ਹਵਾ ਕਹਿੰਦੀ ਕਿਉਂ? ਤੇ ਭਾਈ ਆਨੰਦ ਲਾਲ ਜੀ ਨੇ ਉੱਤਰ ਦਿੱਤਾ, ਕਹਿੰਦੇ ਦੁਸ਼ਮਣਮ ਸਰਜਨਸ ਕੁੰਦ ਕੇ ਹਰਜਾਇਸਤ, ਤਾਂ ਕਿ ਦੁਨੀਆਂ ਦੇ ਲੋਕ ਇਹ ਨਾ ਕਹਿਣ ਕਿ ਭਾਈ ਆਨੰਦ ਲਾਲ ਜਿਹੜਾ ਗੁਰਕਲਗੀਧਰ ਪਿਤਾ ਦੇ ਚਰਨਾਂ ਦਾ ਇੰਨਾ ਭੌਰਾ ਸੀ, ਅੱਜ ਉਹਦੀ ਖਾਕ ਉਹਦੀ ਵਿੱਟੀ ਉੱਡ ਕੇ ਦਰ ਦਰ ਦੇ ਉੱਤੇ ਭਟਕਦੀ ਫਿਰਦੀ ਹੈ ਜਾਂ ਥਾਂ ਥਾਂ ਦੇ ਉੱਤੇ ਰੁਲਦੀ ਫਿਰਦੀ ਹੈ। ਇੰਝ ਕਹਿ ਦਈਏ ਕਿ ਭਾਈ ਆਨੰਦ ਲਾਲ ਸਿੰਘ ਜੀ ਹੁਣ ਇਹ ਬਾਤ ਸਤਿਗੁਰੂ ਦੇ ਮੁਬਾਰਕ ਚਰਨਾਂ ਵਿੱਚ ਆ ਕੇ ਰੱਬ ਦੇ ਅੱਗੇ ਕਹਿੰਦੇ ਨੇ, ਪਰਮਾਤਮਾ ਮੇਰੀ ਤੇ ਖਾਕ ਵੀ ਉੱਡ ਕੇ ਕਿਸੇ ਦੂਸਰੇ ਦੇ ਦਰ ਤੇ ਨਹੀਂ ਜਾਣੀ ਚਾਹੀਦੀ। ਤੇ ਇੱਕ ਅਸੀਆਂ ਸਾਧ ਸੰਗਤ ਜਿਹੜੇ ਅੰਮ੍ਰਿਤ ਦੀ ਵਿਚਾਰਧਾਰਾ ਨੂੰ ਲੈ ਕੇ ਗੁਰੂ ਦੇ ਚਰਨਾਂ ਵਿੱਚ ਪਹੁੰਚਦੇ ਹਾਂ, ਇੱਥੇ ਆ ਕੇ ਅੰਮ੍ਰਿਤ ਦੀ ਪੌਲ ਵੀ ਛਕ ਲੈਂਦੇ ਹਾਂ ਤੇ ਅੰਮ੍ਰਿਤ ਦੀ ਪੌਲ ਛਕਣ ਤੋਂ ਬਾਅਦ ਵੀ ਸਾਡਾ ਮਨ ਟੇਕਦਾ ਨਹੀਂ, ਅਸੀਂ ਫਿਰ ਵੀ ਥਾਂ ਥਾਂ ਦੇ ਉੱਤੇ ਭਟਕਦੇ ਫਿਰਦੇ ਹਾਂ। ਭਾਈ ਆਨੰਦ ਲਾਲ ਸਿੰਘ ਜੀ ਤੇ ਕਹਿੰਦੇ ਨੇ ਮੇਰੀ ਖਾਕ ਵੀ ਕਿਸੇ ਦੂਸਰੇ ਦੇ ਦਰ ਤੇ ਨਹੀਂ ਜਾਣੀ ਚਾਹੀਦੀ। ਤੇ ਇੱਕ ਅਸੀਂ ਹਾਂ ਜਿਹਨਾਂ ਨੂੰ ਫਿਰ ਵੀ ਗੁਰੂ ਦੇ ਉੱਤੇ ਭਰੋਸਾ ਨਹੀਂ ਬੱਝਦਾ ਤੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਥਾਂ ਥਾਂ ਦੇ ਉੱਤੇ ਡੱਕੋ ਡੋਲੇ ਖਾਂਦੇ ਫਿਰਦੇ ਹਾਂ, ਆ ਸਰੀਰ ਰੂਪੀ ਮਿੱਟੀ ਨੂੰ ਲੈ ਕੇ ਕਦੇ ਕਿਸੇ ਦੇ ਦਰ ਦੇ ਉੱਤੇ ਤੇ ਕਦੇ ਕਿਸੇ ਦੇ ਦਰ ਦੇ ਉੱਤੇ ਭਟਕਦੇ ਫਿਰਦੇ ਹਾਂ। ਇੰਝ ਕਹਿ ਦਈਏ ਅੱਜ ਦੇ ਮੁਬਾਰਕ ਸ਼ਬਦ ਵਿੱਚ ਮੇਰੇ ਪਾਤਸ਼ਾਹ ਨੇ ਸਾਨੂੰ ਇਹ ਕੁਝ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਉਣਾ ਕੀਤਾ ਹੈ ਕਿ ਜਿਹੜੇ ਮਨੁੱਖ ਪਰਮਾਤਮਾ ਦੇ ਚਰਨਾਂ ਦੇ ਭੌਰੇ ਬਣ ਜਾਂਦੇ ਨੇ, ਜਿਹੜੇ ਆਪਣੇ ਗੁਰੂ ਦੇ ਕੋਲ ਆ ਕੇ ਅੰਮ੍ਰਿਤ ਦੀ ਦਾਤ ਵਾਸਤੇ ਮਿੰਨਤਾਂ ਤੇ ਤਰਲੇ ਕੱਢਦੇ ਨੇ, ਇੱਕ ਦਿਨ ਜ਼ਰੂਰ ਆਉਂਦਾ ਜਦੋਂ ਉਹਨਾਂ ਨੂੰ ਅੰਮ੍ਰਿਤ ਬੂੰਦ ਸੁਹਾਵਨੀ ਹੀਰੈ ਗੁਰਮੋਹੀ ਮਨ ਹਰ ਰਸਲੀਨਾ। ਸਤਿਗੁਰੂ ਕਹਿੰਦੇ ਨੇ ਜਦੋਂ ਉਹਨਾਂ ਦਾ ਮਨ ਅੰਮ੍ਰਿਤ ਦੇ ਨਾਲ ਭਿੱਜ ਜਾਂਦਾ, ਇੰਝ ਕਹਿ ਦਈਏ ਅੰਮ੍ਰਿਤ ਉਹਨਾਂ ਦੇ ਮਨ ਨੂੰ ਮੋਹ ਲੈਂਦਾ ਤੇ ਉਹ ਜੀ ਫਿਰ ਦਰ ਦਰ ਦੇ ਉੱਤੇ ਭਟਕਦੇ ਨੇ। ਇੱਕ ਗੁਰੂ ਦੇ ਚਰਨਾਂ ਵਿੱਚ ਰਹਿ ਕੇ ਇੱਕ ਪਰਮਾਤਮਾ ਰੂਪੀ ਵਰਦੀ ਜਿਹੜੀ ਹੈ ਉਹ ਜੀਵ ਰੂਪੀ ਇਸਤਰੀਆਂ ਪ੍ਰਾਪਤੀ ਕਰ ਲੈਂਦੀਆਂ ਨੇ। ਠਹਿਰਾਓ ਦੇ ਕੇ ਸਤਿਗੁਰੂ ਅਗਾਂਹ ਸਮਝਾਉਣਾ ਕਰਦੇ ਨੇ, ਸਹਿਜ ਸੁਖੀ ਵਰ ਕਾਮਣ ਪਿਆਰੇ ਜਿਸ ਗੁਰ ਬਚਨੀ ਮਨ ਮਾਨਿਆ। ਹੁਣ ਜਿਹੜੀ ਜੀਵ ਰੂਪੀ ਇਸਤਰੀ ਦਾ ਗੁਰੂ ਦੇ ਬਚਨਾਂ ਦੇ ਨਾਲ ਮਨ ਪਤੀਜ ਜਾਵੇ, ਸਤਿਗੁਰ ਕਹਿੰਦੇ ਇੱਕ ਤੇ ਉਹ ਸਹਿਜ ਤੋਂ ਭਾਵ ਉਹ ਟਿਕ ਜਾਂਦੀ ਹੈ, ਉਹਦਾ ਮਨ ਠਹਿਰਾਓ ਦੇ ਵਿੱਚ ਆ ਜਾਂਦਾ ਹੈ,
ਉਹ ਜੀਵ ਰੂਪੀ ਇਸਤਰੀ ਅੰਮ੍ਰਿਤ ਛਕਣ ਤੋਂ ਬਾਅਦ, ਗੁਰੂ ਦੇ ਚਰਨਾਂ ਨਾਲ ਜੁੜਨ ਤੋਂ ਬਾਅਦ ਉਹ ਕਿਤੇ ਥਾਂ ਥਾਂ ਦੇ ਉੱਤੇ ਭਟਕਦੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਗਿਆ ਜਿਹੜੇ ਵਰ ਦੀ ਪ੍ਰਾਪਤੀ ਵਾਸਤੇ, ਜਿਹੜੇ ਪਰਮਾਤਮਾ ਰੂਪੀ ਕੰਤ ਦੀ ਪ੍ਰਾਪਤੀ ਵਾਸਤੇ ਮੈਂ ਜੀਵਨ ਦੀ ਯਾਤਰਾ ਸ਼ੁਰੂ ਕੀਤੀ ਸੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਬਾਰਕ ਚਰਨਾਂ ਵਿੱਚੋਂ ਆ ਕੇ ਮੈਨੂੰ ਉਹ ਪਰਮਾਤਮਾ ਜਿਹੜਾ ਉਹ ਵਰ ਰੂਪੀ ਪਰਮੇਸ਼ਰ ਜਿਹੜਾ ਉਹ ਪ੍ਰਾਪਤ ਹੋ ਗਿਆ ਹੈ। ਅਤੇ ਜਦੋਂ ਇੱਕ ਵਾਰੀ ਗੁਰੂ ਦੇ ਚਰਨਾਂ ਵਿੱਚ ਆ ਕੇ ਮਨ ਪਤੀਤ ਜਾਵੇ ਤਾਂ ਫਿਰ ਥਾਂ ਥਾਂ ਦੇ ਉੱਤੇ ਭਟਕਣਾ ਨਹੀਂ ਚਾਹੀਦਾ। ਸਤਿਗੁਰੂ ਕਹਿੰਦੇ ਨੇ ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਬਸ ਥਿਰ ਘਰ ਬੈਸਣ ਦੀ ਲੋੜ ਹੈ, ਇੱਕ ਥਾਂ 'ਤੇ ਟਿਕਣ ਦੀ ਲੋੜ ਹੈ। ਜੇ ਪਾਣੀ ਵੀ ਕਿਤੇ ਡੋਲਦਾ ਹੋਵੇ ਨਾ, ਉਹਦੇ ਵਿੱਚੋਂ ਸਾਡਾ ਵੀ ਮੁੱਖ ਸਾਫ਼ ਨਜ਼ਰ ਨਹੀਂ ਆਉਂਦਾ। ਅਤੇ ਜੇ ਮਨ ਡੋਲਦਾ ਹੋਵੇ ਨਾ, ਤਾਂ ਸੱਚ ਜਾਣੇ ਇਹ ਹਿਰਦੇ ਰੂਪੀ ਘਰ ਦੇ ਅੰਦਰੋਂ ਪਰਮਾਤਮਾ ਦੀ ਦੀਦਾਰ ਵੀ ਨਹੀਂ ਹੁੰਦੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਮੁੱਚੀ ਬਾਣੀ ਦਾ ਇੱਕ ਮੁੱਖ ਕੇਂਦਰੀ ਧੁਰ ਹੈ। ਜਿਹੜੇ ਸ਼ਬਦ ਨੂੰ ਪੜ੍ਹੀਏ ਤਾਂ ਸਮੁੱਚੀ ਬਾਣੀ ਦੀ ਵਿਚਾਰਧਾਰਾ ਵਾਰ ਵਾਰ ਉਹ ਸ਼ਬਦ ਦੇ ਦੁਆਲੇ ਘੁੰਮਦੀ ਹੈ। ਉਹ ਸ਼ਬਦ ਹੈ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਰੱਬ ਕਿਤੇ ਬਾਹਰ ਨਹੀਂ, ਪਰਮਾਤਮਾ ਸਾਡੇ ਹਿਰਦੇ ਰੂਪੀ ਘਰ ਦੇ ਅੰਦਰ ਹੀ ਹੈ। ਪਰ ਉਹ ਲੱਭੇਗਾ ਕਿਵੇਂ, ਉਹਦਾ ਮਿਲਾਪ ਕਿਵੇਂ ਹੋਵੇਗਾ, ਜਦੋਂ ਸਾਡੇ ਅੰਦਰੋਂ ਬਣੀ ਹੋਈ ਇਹ ਕੂੜ ਦੀ ਪਾਲ, ਕੂੜ ਦੀ ਕੰਧ ਜਿੰਨਾ ਚਿਰ ਅੰਦਰੋਂ ਟੁੱਟੇਗੀ ਨਹੀਂ, ਉਹਨਾਂ ਚਿਰ ਸਾਨੂੰ ਹਿਰਦੇ ਰੂਪੀ ਘਰ ਦੇ ਵਿੱਚੋਂ ਪਰਮਾਤਮਾ ਦੇ ਦੀਦਾਰ ਨਹੀਂ ਹੋਣਗੇ। ਪਰ ਜਦੋਂ ਗੁਰੂ ਦੇ ਚਰਨਾਂ ਵਿੱਚ ਆ ਕੇ ਹਰ ਵਾਰ ਕਾਮਣ ਦੀ ਪ੍ਰਾਪਤੀ ਕਰਾਂਗੇ ਤਾਂ ਫਿਰ ਇੱਕ ਦਿਨ ਕਹਿਣਾ ਪਵੇਗਾ, ਜਦੋਂ ਗੁਰੂ ਦੀ ਕਿਰਪਾ ਵਰਤ ਗਈ, ਕਿ ਬਾਹਰ ਢੂੰਡਣ 'ਤੇ ਛੂਟ ਪਰੇ ਗੁਰ ਘਰ ਹੀ ਮਾਹੇ ਦਿਖਾਇਆ ਥਾ। ਕਿ ਮੈਂ ਤਾਂ ਰੱਬ ਨੂੰ ਬਾਹਰ ਲੱਭਦਾ ਫਿਰਦਾ ਸੀ, ਪਰ ਗੁਰੂ ਨੇ ਮੇਰੇ 'ਤੇ ਕਿਰਪਾ ਕਰ ਦਿੱਤੀ, ਮੈਨੂੰ ਹਰੀ ਰੂਪੀ ਵਰ ਦੀ ਪ੍ਰਾਪਤੀ ਮੇਰੇ ਹਿਰਦੇ ਰੂਪੀ ਘਰ ਦੇ ਅੰਦਰੋਂ ਹੀ ਕਰਵਾ ਦਿੱਤੀ। ਅਤੇ ਸਤਿਗੁਰੂ ਕਹਿੰਦੇ ਨੇ ਇਹ ਤਾਂ ਪ੍ਰਾਪਤੀ ਤਾਂ ਹੋਵੇਗੀ ਜਦੋਂ ਮਨੁੱਖ ਇੱਕ ਥਾਂ ਦੇ ਉੱਤੇ ਟਿਕੇਗਾ। ਜਿਹਦਾ ਮਨ ਗੁਰੂ ਦੇ ਬਚਨਾਂ ਦੇ ਉੱਤੇ ਭਰੋਸਾ ਕਰ ਲਵੇਗਾ, ਜਿਸ ਜੀਵ ਰੂਪੀ ਇਸਤਰੀ ਦਾ ਮਨ ਪਰਮਾਤਮਾ ਦੇ ਉੱਤੇ ਪਤੀਜ ਜਾਵੇਗਾ। ਹਰ ਵਰ ਨਾਰ ਭਈ ਸੁਹਾਗਣ, ਮਨ ਤਨ ਪ੍ਰੇਮ ਸੁਖਾਨਿਆ। ਸਾਹਿਬ ਕਹਿੰਦੇ ਐਸੀ ਜੀਵ ਰੂਪੀ ਇਸਤਰੀ ਜੋ ਹਰੀ ਰੂਪੀ ਵਰ ਦੀ ਪ੍ਰਾਪਤੀ ਕਰ ਲੈਂਦੀ ਹੈ, ਉਹ ਸਦਾ ਵਾਸਤੇ ਸੁਹਾਗਵਤੀ ਬਣ ਜਾਂਦੀ ਹੈ, ਕਿਉਂਕਿ ਉਹਦਾ ਪਿਰ ਜਿਹੜਾ ਹੈ ਨਾ, ਉਹ ਉਸ ਪਰਮਾਤਮਾ ਦੇ ਨਾਲ ਉਹਦੀ ਸਾਂਝ ਬਣੀ ਹੈ, ਉਹ ਪਰਮਾਤਮਾ ਉਹਦਾ ਪਿਰ ਬਣਿਆ। ਨਾ ਉਹ ਮਰੈ ਨਾ ਹੋਵੇ ਸੋਗ, ਦਿਨ ਦਾ ਰਹਿ ਨਾ ਚੁੱਕੈ ਭੋਗ। ਜਿਹੜਾ ਪਰਮਾਤਮਾ ਕਦੇ ਫਿਰ ਸੰਸਾਰ ਦੇ ਉੱਤੇ ਜੰਮਦਾ ਮਰਦਾ ਨਹੀਂ, ਜਿਹੜਾ ਅਜੂਨੀ ਹੈ, ਜਿਹੜਾ ਪਰਮਾਤਮਾ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ। ਅਤੇ ਜਦੋਂ ਜੀਵ ਰੂਪੀ ਇਸਤਰੀ ਦਾ ਇਹੋ ਜਿਹੇ ਪਰਮਾਤਮਾ ਦੇ ਨਾਲ ਪਿਆਰ ਬਣ ਜਾਂਦਾ, ਇਹੋ ਜਿਹੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਉਹਦਾ ਪਿਆਰ ਬਣ ਜਾਂਦਾ, ਪ੍ਰੀਤ ਬਣ ਜਾਂਦੀ ਹੈ, ਅਤੇ ਪਾਤਸ਼ਾਹ ਕਹਿਣਗੇ ਫਿਰ ਉਹ ਜੀਵ ਰੂਪੀ ਇਸਤਰੀ ਸੰਸਾਰ ਦੇ ਉੱਤੇ ਸਦਾ ਵਾਸਤੇ ਸੁਹਾਗਵਤੀ ਬਣ ਜਾਂਦੀ ਹੈ, ਪ੍ਰੇਮ ਸੁਖਾਨਿਆ, ਅਤੇ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਉਹ ਸਮਾਈ ਰਹਿੰਦੀ ਹੈ। ਇੰਜ ਕਹਿ ਦਈਏ ਸਦਾ ਵਾਸਤੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਉਹ ਜੀਵ ਰੂਪੀ ਇਸਤਰੀ ਜਿਹੜੀ ਹੈ ਉਹ ਜੁੜ ਕੇ ਸੁੱਖ ਦੀ ਜ਼ਿੰਦਗੀ ਬਤੀਤ ਕਰਦੀ ਹੈ। ਅਵਗਣ ਤਿਆਗ ਭਈ ਬੈਰਾਗਨ, ਅਸਥਿਰ ਵਰ ਸੁਹਾਗ ਹਰੀ। ਪਾਤਸ਼ਾਹ ਕਹਿਣਗੇ ਐਸੀ ਜੀਵ ਰੂਪੀ ਇਸਤਰੀ ਜਿਹਦੇ ਮਨ ਵਿੱਚ ਪਰਮਾਤਮਾ ਰੂਪੀ ਪਤੀ ਦੇ ਮਿਲਾਪ ਦਾ ਚਾਅ ਪੈਦਾ ਹੋ ਜਾਂਦਾ ਹੈ, ਉਹ ਸਭ ਤੋਂ ਪਹਿਲਾਂ ਕੀ ਕਰਦੀ ਹੈ? ਅਵਗਣ ਤਿਆਗ। ਉਹਨੂੰ ਪਤਾ ਹੈ ਕਿ ਮੇਰਾ ਪਰਮਾਤਮਾ ਦੇ ਨਾਲ ਸਦਾ ਵਾਸਤੇ ਸੰਯੋਗ ਤਾਂ ਬਣਿਆ ਰਹਿ ਸਕਦਾ ਹੈ ਜੇ ਮੈਂ ਆਪਣੀਆਂ ਭੈੜੀਆਂ ਆਦਤਾਂ ਤਿਆਗਾਂਗੀ, ਜੇ ਮੈਂ ਆਪਣੇ ਭੈੜੇ ਅਵਗਣ ਆਪਣੇ ਅੰਦਰੋਂ ਵਿਸਾਰਾਂਗੀ ਤਾਂ ਮੇਰੀ ਪਰਮਾਤਮਾ ਦੇ ਨਾਲ ਸਾਂਝ ਬਣ ਸਕਦੀ ਹੈ। ਕਿਉਂਕਿ ਸਤਿਗੁਰੂ ਗੁਰਬਾਣੀ ਦੇ ਅੰਦਰ ਬੜਾ ਪਿਆਰਾ ਜ਼ਿਕਰ ਕਰਕੇ ਸਮਝਾਉਂਦੇ ਨੇ, ਲੋਕ ਅਵਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ, ਗੁਣਾ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਅਤੇ ਸਤਿਗੁਰੂ ਕਹਿੰਦੇ ਨੇ ਵਿਣ ਗੁਣ ਕੀਤੇ ਭਗਤ ਨਾ ਹੋਏ। ਪਰਮਾਤਮਾ ਦੀ ਭਗਤੀ ਕਰਨ ਵਾਸਤੇ ਵੀ ਹਿਰਦੇ ਰੂਪੀ ਘਰ ਦੇ ਅੰਦਰ ਗੁਣ ਧਾਰਨ ਕਰਨੇ ਪੈਂਦੇ ਨੇ ਅਤੇ ਅਵਗਣਾਂ ਦਾ ਤਿਆਗ ਕਰਨਾ ਪੈਂਦਾ ਹੈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ
किश मेहर उपावो डुबदे पत्थर तारे। जदों गुरु के चरणों में आवांगे तो सतगुरु कहिंदे ने फिर सानू समझाया जांदा है, हम अवगण भरे एक गुण नाही, अमृत छाड़ बिखै बिख खाए। इंज कह दी जदों गुरु कोल चल के आवांगे गुरु सानू ऐसियां बातां समझाउंदा है कि ऐ जीव रूपी स्त्री अवगण छोड़ो गुण करो ऐसे तत् प्रावो ते तां तेरी परमात्मा दे नाल सांझ बनेगी। ते साहिब कहिंदे फिर जदों जीव रूपी स्त्री नूं इन्हां गल्लां दी गुरु कोल आके समझ आई ते उन्हें की कीता, अवगण त्याग भई बैरागण, उन्हें अवगण त्याग के उन्हें बैराग धारण कर लिया। अस्थिर वर सुहाग हरी, ते फिर उन्हूं वर किहड़ा मिलिया जिहड़ा सदा स्थिर रहण वाला, जिहड़ा कदे संसार ती जमदा ते मरदा नहीं, जिहड़ा संसार दे उत्ते अजूनी है, उस वर दी परमात्मा दी प्राप्ति जिहड़ी है उह जीव रूपी स्त्री नूं हो जांदी है। सोग विजोग तिस कदे ना व्यापै, हर प्रभ अपनी किरपा करे। फिर जिहदे ते परमात्मा अपनी किरपा कर दवे, जिहड़ी जीव रूपी स्त्री नूं सदा वास्ते अपने चरणां दे नाल जोड़ के अपना मतबन्ना बना लवे, ते पातशाह कहिंदे ना ते फिर उह जीव रूपी स्त्री नूं सोग हुंदा, कोई चिंता हुंदी है, ते ना ही उन्हूं इस गल दा दुख हुंदा कि मेरा परमात्मा दे नालों विछोड़ा हो जाना, मेरा परमात्मा दे नालों वियोग पै जाना, जां परमात्मा दे नालों मेरी सांझ टुट जानी है। एक छोटी जी उदाहरण, जदों धन गुरु कलगीधर पिता बाल गोबिंद राय दे रूप दे अंदर पटना साहब दी धरती ते रह रहे सन, वेखो गल प्यार दी, उम्र कोई अजे ज्यादा नहीं सी, तकरीबन 5 साल की उम्र सी बाल गोबिंद राय की, पटने की धरती, तो सतगुरु पातशाह ने 5 साल की उम्र के अंदर समुचे पटना निवासियों का दिल जित लिया। इतों के रहने वाले राजा फतेह चंद मैणी की राणी, जिदे मन में एक बार बार विचार आती है कि परमात्मा ने मैनू पुत की दात नहीं दिती ते मैं संसार दे उत्तों निखसमी चला जाना है। इंज कह दईए कि निपुत्ती संसार दे उत्तों चला जाना है, ते परमात्मा ने मैनू कोई पुत दी दात नहीं दित्ती, पर मन विच उह पुत दी तांग लैके दिन रात तड़फदी। जदों बाल गोबिंद राय ने अपने छोटे छोटे हाणियां दे नाल तीरां दा पत्था पाया होना, ते बड़े प्यार दे विच मेरे पातशाह ने उह गलियां दे बाजारां दे विचों दी लंघना, ते राणी मैणी ने जदों बाल गोबिंद राय नूं तकना ते उहदे मन विच बार बार ये ख्याल आउणे, परमात्मा किधरे किरपा कर मैनू भी ऐसे पुत दी दात बख्श दे। ते कहिंदे एक दिन ऐसा होया, बाल गोबिंद राय जी दोपहर दे वक्त, राणी मैणी अज अखां बंद करके बैठी है, प्यार दे विच याद कर रही है ते रब दे अगे फरियादां कर रही है। ते कहिंदे बाल गोबिंद राय जी खेड़दे खेड़दे हाणियां दे नाल इहदे घर आए, ते जिहड़ी राणी मैणी अखां बंद करके ये बेनतियां कर रही सी ना कि परमात्मा एक दिन कृपा कर मेरे घर भी बाल गोबिंद राय वर्गा बालक खेडे, ते कहिंदे बाल गोबिंद राय ने अज जदों पिछले पासे तों दी आ के नन्नियां नन्नियां बाहां उह राणी दे गल विच पा के उहदी गोदी विच जा के बैठे ना, ते एक शब्द उचारिया, कहन लगे मां भुख लगी है। ते जदों मां शब्द किया ना, ते राणी मैणी नूं यकीन ना होवे कि मैनू मां कहण वाला कौन आ गया, मेरे घर ते कोई पुत ही नहीं, ते मैनू मां किहने कहा है। ते कहिंदे जदों गोदी विच बह के मां शब्द वरतिया ना, जिहड़ी मां शब्द सुनण वास्ते लंबे समय तो तरस रही सी, कहिंदे उहदे हिरदे नूं ठंड वरत गई, ते राणी मैणी ने 2-3 बार ये शब्द वरतिया, कहिंदी पुत्र एक बारी फिर कह, कहिंदे मां मैं तेरे घर आ गया। इंज कह दईए ज्यों ज्यों बाल गोबिंद राय मां शब्द वरतदे ने, ते राणी मैणी दे हिरदे नूं ठंड पैंदी है भी जिवें वाकई अज उहदी गोदी दे अंदर बाल गोबिंद राय नहीं बल्कि रब ने सच्ची पुत दी दात दे दित्ती होवे। ते उह राणी मैणी दे हिरदे च ठंड वरत गई जदों बाल गोबिंद राय ने मां शब्द वरतिया, ते फिर अगला बार उहने शब्द कह दित्ते, राणी मैणी कहण लगी पुत्र
जे तू मां शब्द किया ते फिर मां ते पुत वाला रिश्ता निभावेगा ना। ते बाल गोविंद राय कह लगे मां जरूर निभावांगा। वो कहणगी एक पुत दो मावां दी गोदी च किवें खेडेगा। ते बाल गोविंद राय ने दो उदाहरण दित्तियां। कह लगे मां जिवें अखां दो हुंदियां ने पर नजर इको ही आउंदा है, जदों तेरे घर आवांगा कदे तैनू पुत दा फर्क नहीं जापेगा, ते जदों मैं मात गुजर कौर दे घर जावांगा कदे उहनू पुत दी थोड़ महसूस नहीं होवेगी। जां दूसरी उदाहरण दित्ती जिवें सूरज एक हुंदा है ते थाली दे विच पाणी पा के वेखीए भावें हजारां टोबियां च वेखीए इको जिहा नजर आउंदा है। इंज कह दईए बाल गोविंद राय उस दिन बेनती करदे ने, उह कहिंदे कि खाएगा कि। ते बाल गोविंद राय जी कहन लगे जो घर दे अंदर बणिया दोधी पूरियां बणियां छकाइयां बड़े प्यार दे अंदर छकियां। ते जदों 5 साल की उम्र च सुनिया आ गया गुरु तेग बहादुर साहब जी का परिवार नूं कि पटना छड के आनंदपुर साहब की धरती ते आ जावो, ते जिहना जिहना दे दिल बाल गोविंद राय ने बड़े प्यार दे विच पटने की धरती ते जिते सन, कहिंदे जदों उहनां नूं पता लग्गिया ना कि बाल गोविंद राय सदा वास्ते इह पटने की धरती छड के पंजाब की धरती ते जा रहे ने, ते जिहना दे बालक बाल गोविंद राय नाल खेडदे सी उह बड़ा प्यार करदे सन बाल गोविंद राय नाल, बड़ा प्यार करदे सन। ते बाल गोविंद राय ने भी सारिआं दे दिल जिते। जिस दिन तो बाल गोविंद राय राणी मैणी दे घर जाने शुरू होए उस दिन तो बाद उहदे मन च कदे पुत्र की लालसा पैदा नहीं हुई। ते कहिंदे जदों बाल गोविंद राय पटना छड के आउण लगे ते उत्थों दीआं समुचियां संगतां इकट्ठियां हो के देखो प्यार ऐसा विजोग संसार दे उत्ते उहनां ने किधरे नहीं वेख्या सी जो अज शरीरक तौर ते बाल गोविंद राय दे नालों विछोड़ा पैण लगा। इंज कह दईए सारा पटना बाल गोविंद राय दे घर आ के इकट्ठा होया कि पता नहीं कदों फिर इस बालक दे दीदार होणगे। ते कोई बंदा शहर दे अंदर प्रवेश करदा है, उहने चेहरे लोकां दे मुरझाए हुए देख के इह गल पुछी, कहिण लगे की गल अज तुहाडे सारिआं दे चेहरे क्यों मुरझाए है। ते उहने अगों बड़ा प्यार विच उत्तर दित्ता, कहिण लगा अज शहर दी जान निकल चली है, जान कहिंदे अज पटने दी जान निकल चली है। उह कहिंदा सारे पटने दी जान कौण है, ते उहने कहा बाल गोविंद राय जी। अज बाल गोविंद राय पटना छड के नहीं जा रहे बल्कि अज पटनिया दी पटना निवासियां दी जान कढ के जा रहे ने। कहिंदे जदों घर जाके वेख्या ते वाकई एक एक अख जिहड़ी है ना उह बाल गोविंद राय दे दर्शनां वास्ते तड़फ रही सी। इंज कह दईए दानापुर तक संगत ने प्यार दे हंझुआं दे नाल बाल गोविंद राय नूं विदायगी दित्ती। ते राणी मैणी कहिण लगी पुत्तर फिर छड के जा रहे ने एक मां नूं, ते उहनां ने बड़ा प्यारा अल्फाज किया, कहिंदे मां तू अपना फर्ज निभावी मैं अपना निभावांगा, तू नित दोधी पूरियां बनावी मैं छकण आवांगा। कहिंदे तू नेता प्रति अपनी मर्यादा निभाई मैं उस तरह नेता प्रति अपनी मर्यादा निभावांगा, संगत विच बैठ के नेता प्रति बालकां दे अंदर बैठा तैनूं सदा ही नजर आया करांगा। अज भी उस पावन पुत्र धरती दे उत्ते दोधी पूरियां दा लंगर छोलियां दा लंगर अज भी चलदा है, ते संगतां जाके छकदियां ने। इंज कह दिओ उह मर्यादा अज तक निभदी आ रही है। इंज कह दईए इह विजोग बाल गोविंद राय ने उहनां नूं किधरे जिहड़ा सी उह पैण नहीं दित्ता, सदा वास्ते उहनां दे नाल अपना संजोग बना के रखिआ। ते अज दे मुबारक शब्द विच भी गुरु नानक साहिब जी कह रहे ने जिहड़ी जीव रूपी इस्त्री परमात्मा दे चरणां दे नाल जुड़ जांदी है सोग विजोग तिस कदे ना व्यापै, हर प्रभ अपनी किरपा करी हरी उहनां ते किरपा कर दिंदा उस जीव रूपी इस्त्री ते, कदे भी उहदा रब दे नाल विछोड़ा नहीं पैंदा। आवण जाण नहीं मन निश्चल पूरे गुर की ओट गही, पातशाह कहिणगे उह जीव रूपी इस्त्री कदे संसार ते जमदी मरदी नहीं, वह एक थान के उत्ते टेक जाती है। जिस जीव रूपी उस्त्री नूं पूरे गुरु के चरणों का ओट आसरा प्राप्त हो जाता है। नानक राम नाम जप गुरमुख धन सुहागण सच सही। अखीर ते धन श्री गुरु नानक देव महाराज जी समझा रहे ने जिहड़ी जीव रूपी इस्त्री परमात्मा का राम का परमेश्वर का रमे हुए परमात्मा का
नाम जपदी है। सतगुरु कहिंदे ने ऐसी जीव रूपी स्त्री ऐसे गुरमुख जिहड़े ने ਉਹ ਵਾਕਈ ਸੰਸਾਰ ਦੇ ਉੱਤੇ ਸੱਚਮੁੱਚ ਹੀ ਧੰਤਾ ਦੇ ਯੋਗ ਨੇ, ਸੱਚਮੁੱਚ ਹੀ ਸੁਹਾਗਵਤੀ ਉਹ ਜੀਵ ਰੂਪੀ ਇਸਤਰੀਆਂ ਨੇ ਜਿਨ੍ਹਾਂ ਦਾ ਪਰਮਾਤਮਾ ਦੇ ਚਰਨਾਂ ਦੇ ਨਾਲ ਪਿਆਰ ਬਣ ਗਿਆ, ਜਿਹੜੀ ਆਪਣੇ ਮਨ ਦੇ ਪਿਆਰ ਨੂੰ ਕਦੇ ਵੀ ਗੁਰੂ ਦੇ ਚਰਨਾਂ ਦੇ ਨਾਲ ਵਿਛੋੜਦੇ ਨਹੀਂ, ਜਿਹੜੇ ਦਿਨ ਰਾਤ ਗੁਰੂ ਸਾਹਿਬ ਜੀ ਦੇ ਮੁਬਾਰਕ ਚਰਨਾਂ ਵਿੱਚ ਆ ਕੇ ਬੇਨਤੀਆਂ ਕਰਦੇ ਨੇ, ਮੇਰੇ ਪਾਤਸ਼ਾਹ ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ ਈ ਹਾਂ ਖਾਟ, ਚਲੋ ਹਰ ਲਾਹਾ ਆਗੈ ਬਸਨ ਸੁਹੇਲਾ। ਜਿਨ੍ਹਾਂ ਨੂੰ ਇਹ ਬਚਨ ਸਮਝ ਆ ਜਾਂਦੇ ਨੇ ਉਹ ਤੇ ਨਿਤਾ ਪ੍ਰਤੀ ਗੁਰੂ ਦੇ ਚਰਨਾਂ ਵਿੱਚ ਆ ਕੇ ਇਹ ਬੇਨਤੀਆਂ ਕਰਕੇ ਪਰਮਾਤਮਾ ਦੇ ਨਾਲ ਆਪਣਾ ਸੰਯੋਗ ਬਣਾ ਲੈਂਦੇ ਨੇ, ਤੇ ਜਿਹਨਾਂ ਦਾ ਸੰਬੰਧ ਅਜੂਨੀ ਪਰਮਾਤਮਾ ਦੇ ਨਾਲ ਬਣ ਜਾਂਦਾ ਉਹ ਜੀਵ ਰੂਪੀ ਇਸਤਰੀਆਂ ਕਿਧਰੇ ਸੰਸਾਰ ਤੇ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦੀਆਂ, ਸਦਾ ਵਾਸਤੇ ਸੰਸਾਰ ਦੇ ਉੱਤੇ ਸੁਹਾਗਵਤੀ ਹੋ ਕੇ ਆਪਣਾ ਸੁਚੱਜਾ ਜੀਵਨ ਸੰਸਾਰ ਦੇ ਉੱਤੇ ਜੀਵਨ ਬਤੀਤ ਕਰਦੀਆਂ ਨੇ। ਅੱਜ ਦੇ ਮੁਬਾਰਕ ਸ਼ਬਦ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ, ਜਿਹੜੀ ਜੀਵ ਰੂਪੀ ਇਸਤਰੀ ਗੁਰੂ ਸਾਹਿਬ ਦੇ ਮੁਬਾਰਕ ਚਰਨਾਂ ਵਿੱਚ ਆ ਕੇ ਸ਼ਬਦ ਦੇ ਨਾਲ ਆਪਣੀ ਸਾਂਝ ਬਣਾ ਲੈਂਦੀ ਹੈ, ਉਹਨੂੰ ਪਰਮਾਤਮਾ ਦੀ ਅੰਮ੍ਰਿਤ ਰੂਪੀ ਬੂੰਦ ਜਿਹੜੀ ਹੈ ਉਹ ਚੰਗੀ ਲੱਗਣ ਲੱਗ ਪੈਂਦੀ ਹੈ, ਉਹਦਾ ਪਰਮਾਤਮਾ ਦੇ ਨਾਲ ਡੂੰਘਾ ਸੰਬੰਧ ਬਣ ਜਾਂਦਾ ਅਤੇ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਜਾਂਦਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬਹੁਤ ਬਹੁਤ ਧੰਨਵਾਦ ਸਮੁੱਚੀਆਂ ਰੱਬ ਵਰਗੀਆਂ ਰੂਹਾਂ ਦਾ ਜਿਨ੍ਹਾਂ ਬੜੇ ਪਿਆਰ ਵਿੱਚ ਭਿੱਜ ਕੇ ਮੇਰੇ ਸਾਹਿਬ ਦੇ ਮੁਬਾਰਕ ਚਰਨਾਂ ਦੀਆਂ ਹਾਜ਼ਰੀਆਂ ਭਰੀਆਂ ਨੇ, ਬਹੁਤ ਬਹੁਤ ਧੰਨਵਾਦ ਹੈਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਹੋਰਾਂ ਦਾ ਜੋ ਬੜਾ ਪਿਆਰ ਦੇ ਕੇ ਨਿਵਾਜਨਾ ਕਰਦੇ ਨੇ, ਪਠਾਨ ਕੋਟ ਸ਼ੁਕਰਾਨਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਨੇ ਆਪ ਸੁਮਤ ਦੇ ਕੇ ਗੁਰਮਤਿ ਵਿਚਾਰਾਂ ਕਰਨ ਦਾ ਸੁਭਾਗ ਬਖਸ਼ਿਸ਼ ਕਰਕੇ ਨਿਵਾਜੇ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦਿਆਂ ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।